सत श्री अकाल नमस्कार आदाब दर्शकों मैं तुहाडा गुरलाल हाजिर प्रोग्राम ओपन प्लेटफॉर्म लैके जस पंजाबी दे मंच तो दर्शको आपां अड्ड मुद्दियां ते गल करदे हां राजनीति दियां जिहड़ियां खबरां सारा उह तां तुसीं सारा दिन सोशल मीडिया ते भी देखदे हां होर मीडिया हाउसिस तों भी एक स्पैशल प्रोग्राम लैके तुहाडे रूबरू होया आ कि आपां हर बंदा जे कोई घट एजुकेशन लैके आया या वध लैके आया आके इन्हां कंट्रियां दे विच रज के मेहनत तां करदे ही हां पर गल उत्थे आ जांदी है कि किते ना किते अपनी फिर कमी रह जांदी कि आपां उस मुकाम ते नहीं पहुँच सकते उस ड्रीम साडे लई ट्रू नहीं हुंदे इन्ना हार्ड वर्क करन तों बाद कमी किते रह जांदी कमी रह जांदी इनवैसटमेंट ते भी असीं इनवैसटमेंट सही जगह सही टाइम ते नहीं करदे गे मेरे नाल दे बहुत बंदे ने जिहड़े एक इह सोच के थोड़ा डिप्रैशन नाल भी चले जांदे कि यार असीं अचीव बहुत घट कीता साडे तों बाद च आके लोगों ने बहुत बहुत कुछ अचीव कर लिया दर्शको अगेन जे आपां अध्यात्मक गल करिए तां उहो ही है ना कि किस्मत से पहले और टाइम तो पहला तो किस्मत ज़्यादा कदे नहीं मिलता गल है उस तो बाद आपां अपना बेस्ट किद्दां करिए इनवैसटमेंट कित्थे करिए की उहदे विच रिस्क ने अपना डर किद्दां निकले इन्हां सारियां गल्लां ते झात पाउण नूं अपने इनवैसटमेंट स्पैशलिस्ट साडे नाल बणे होए ने जिहड़े कि वैल एजुकेटड ने ओकलाहोमा यूनिवर्सिटी तो पोस्ट ग्रैजुएशन करके आपकी वधिया जिंदगी बसर कर रहे हैं साडे नाल बणे होए ने सरदार दमन सिंह जी पहला उन्हों का स्वागत करांगे तो फिर उन्हों तो सारे क्वेश्चन करांगे दमन भाजी बहुत बहुत स्वागत प्रोग्राम ओपन प्लेटफॉर्म जस पंजाबी दे मंच ते तुहाडा गुरलाल जी तुहानू ते तुहाडी सारी टीम नू मेरा प्यार भरी सत श्री अकाल एंड तुहाडे व्यूअर्स नू भी प्यार भरी सत श्री अकाल जी सत श्री अकाल दमन भाजी तमन भाजी आपां गल्लां करिए क्योंकि अपने को जिहड़ा वक्त है बड़ा लिमिटेड हुंदा है ते आपां गल करिए कि सब तो पहला अवेयरनैस की कमी हुंदी जिदा मैं कहा ना कि जिदा तुसीं गल करदे हो कि इनवैसटमेंट आपां इत्थे करिए इत्थे करिए इत्थे करिए पर बहुते लोगों नूं इह नहीं पता हुंदा कि करिए किद्दां अवेयरनैस की बड़ी कमी हुंदी है इंपोर्टेंट आ अवेयरनैस क्यों इंपोर्टेंट आ ते इहनूं आपां किद्दां समाज दे विच होर अपने जिहड़े अपने कोलीग्स ने अपने जिहड़े होर कम्यूनिटी मैंबरस ने और ईवन अपनी कम्यूनिटी तो बाहर भी आपां जिन्हां लोकां च विचरदे आं आपां उन्हां ते किद्दां अवेयरनैस पहुँचा सकते हैं हाँ जी गुरलाल जी गुरलाल जी एक ना पंजाबी च एक कहावत हैगी है कि सियाने कहंदे ने कि पैसा कमाउणा सौखा पर सांभणा बहुत औखा सांभणा बहुत औखा जी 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 हाँ जी इस मुल्क विच आके चलो पैसा कमाउणा भी औखा है ना असीं बहुत ज़्यादा मेहनत करदे हाँ पर किसे ना किते जिद्दां तुसीं बड़ा सही कहा कि असीं मेहनत करके भी उस मुकाम तक नहीं कदी कदी पहुँच पाते जिथे असीं डिजायर करदे हाँ अपने आप नूं झातियां नहीं मारदे कि असीं अपना टाइम कित्थे स्पेंड कर रहे हैं राइट सो टाइम इज मनी हेयर सो असीं इन्नी वारी इदां हुंदा कि असीं अपना टाइम फालतू जाया कर दिंदे आ जिद्दां सोशल मीडिया हो गया व्हाट्सएप हो गया या इदां दी यू नो मतलब नॉन प्रोडक्टिव चीजा में असीं टाइम लगा दें जिहड़ा कि असीं यू नो जे असीं 15 तो लैके 30 मिनट भी रोज कुछ इदां दा प्रोडक्टिव करना सोचना शुरू कर दिए अपनी लाइफ च झाती मारनी शुरू कर दिए ग्लांस करना शुरू कर दिए कि कित्थे कमी आ रही है क्यों आ रही है हां राइट द मनी दैट आई एम गेटिंग इन व्हाट इज द मनी दैट इज गोइंग आउट फ्रॉम माय पॉकेट ते ओ ए क्यों हो रहा है इदां है ना तो ओदे नाल की हुंदा कि तुसीं थोड़े मन च क्वेश्चंस राइज होणगे जदों क्वेश्चंस राइज होणगे तुसीं आसे-पासे देखना शुरू करोगे पुछणा शुरू करोगे रिसर्च करनी शुरू करोगे ते थोनू कहिंदे ने कि वेयर देयर इज अ विल देयर इज अ वे तो जदों ओ क्वेश्चंस थोड़े मन च आउणे शुरू होणगे थोनू अपने आप ही रस्ते लभणे शुरू हो जाणगे राइट सो मैनूं इदां लगदा कि जदां असीं जिहड़े असीं सोचदे हां कि जे $10,000 लैट्स से है ना $10,000 साडा बैंक च पिया कि जो ओ पिया जी ठीक है जी ओके है काम जी है ना बट इनफ्लेशन जिहड़ी आ हिस्टोरिकली 2-2.5% नाल एवरी ईयर इनक्रीज हो रही है सो असीं इह नहीं सोचदे कि जिहड़ा साडा पैसा बैंक च पिया ओह ओवर द पीरियड ऑफ टाइम ओहदी वैल्यू डिक्रीज हो रही है राइट ते उहनूं आपां असीं किते असीं हमेशा वड्डे ख्वाब लै के सोचण लग जांदे आ कि असीं जे बिजनेस लैणा असीं घर लैणा असीं यू नो मल्टी मिलियन डॉलर प्रॉपर्टीज लैणियां बट असीं छोटे बेबी स्टेप्स जिहड़े ने ओह किते ना किते आई थिंक लैणे भुल जांदे आ जी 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 दमन जी मैनू ना भाजी जी सब तो वड्डी गल हुंदी है कि डर किद्दां कढ़णा बंदियां चों दूसरा गल इत्थे आ जांदी है कि
ਹਰੇਕ ਬੰਦੇ ਦੇ ਜ਼ਿਹਨ ਦੇ ਵਿੱਚ ਕੁਐਸਚਨ ਹੁੰਦਾ ਕਿ ਇਨਵੈਸਟਮੈਂਟ ਕਰੀਏ ਆਪਸ਼ਨਸ ਕੀ ਨੇ, ਆਪਸ਼ਨਸ ਕੀ ਨੇ, ਤਾਂ ਉਦੋਂ ਬਾਅਦ ਇਹ 90% ਮੈਂ ਕਹੂੰਗਾ 80% ਤੋਂ ਉੱਪਰ 90% ਆਪਣੇ ਜਿਹੜੇ ਕੋਲੀਗਸ ਨੇ ਉਹਨਾਂ ਦੇ ਵਿੱਚ ਕਿ ਯਾਰ ਮੈਂ ਐਡੀ ਵੱਡੀ ਇਨਵੈਸਟਮੈਂਟ ਨਹੀਂ ਕਰ ਸਕਦਾ। ਉਹ ਸੋਚ ਲੈਂਦੇ ਕਿ ਜੇ ਕੋਈ ਬੰਦਾ ਮੇਰੇ ਨਾਲ ਗੱਲ ਕਰ ਰਿਹਾ ਤਾਂ ਮੈਨੂੰ $50,000 ਇਨਵੈਸਟ ਕਰਨ ਨੂੰ ਕਹਿ ਰਿਹਾ, $1,00,000 ਨੂੰ। ਸੋ ਮੈਨੂੰ ਇਹ ਦੱਸੋ ਕਿ ਆਪਸ਼ਨਸ ਕੀ ਨੇ, ਅਤੇ ਉਸ ਤੋਂ ਬਾਅਦ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਕਿ ਕਿੰਨੇ ਛੋਟੇ ਤੋਂ ਛੋਟੇ ਅਮਾਊਂਟ ਲਈ ਆਪਾਂ ਇਨਵੈਸਟਮੈਂਟ ਕਰ ਸਕਦੇ ਹਾਂ। ਹਾਂਜੀ, ਸੋ ਜਿਹੜੀ ਇਨਵੈਸਟਮੈਂਟ ਸਟਾਕ ਇਨਵੈਸਟਮੈਂਟ ਹੁੰਦੀ ਹੈ ਉਹ ਦੋ ਤਰੀਕੇ ਦੀ ਹੈ। ਇੱਕ ਤੇ ਹੁੰਦੀ ਹੈ ਕਿ ਤੁਸੀਂ ਕੰਪਨੀ ਦੇ ਸ਼ੇਅਰਸ ਆਊਟਰਾਈਟ ਖਰੀਦ ਸਕਦੇ ਹੋ ਐਕਸਚੇਂਜਸ ਤੋਂ, ਤੇ ਇੱਕ ਹੁੰਦੀਆਂ ਨੇ ਆਪਸ਼ਨਸ। ਆਪਸ਼ਨਸ ਕੀ ਕਰਦੀਆਂ ਨੇ ਕਿ ਦੇਰ ਇਜ਼ ਅ ਸੈੱਟ ਟਾਈਮ ਆਫ ਐਕਸਪਾਇਰੀ, ਤੇ ਤੁਸੀਂ ਕਰਦੇ ਹੋ ਕਿ ਤੁਸੀਂ ਇੱਕ ਸੈੱਟ ਡਿਸਾਈਡ ਕਰ ਲੈਂਦੇ ਹੋ ਕਿ ਜੀ ਮੈਨੂੰ ਇਸ ਪ੍ਰਾਈਸ ਤੇ ਇਹ ਸਟਾਕ, ਲੈਟਸ ਸੇ ਮਾਈਕਰੋਸਾਫਟ, ਮੈਨੂੰ ਚਾਹੀਦਾ ਹੈਗਾ ਇਸ ਡੇਟ, ਤਾਂ ਉਹਦਾ ਕੀ ਕਰਦੇ ਕਿ ਮਾਰਕੀਟ ਥੋੜਾ ਜਿਹਾ ਪ੍ਰੀਮੀਅਮ ਲੈ ਲੈਂਦੀ ਹੈ। ਥੋੜੀ ਜਿਹੀ ਟੈਕਨੀਕਲ ਗੱਲ ਹੈ, ਬਟ ਕਹਿਣ ਦਾ ਮਤਲਬ ਹੈ ਕਿ ਜਿੱਦਾਂ ਸਟਾਕਸ ਐਂਡ ਆਪਸ਼ਨਸ ਬੋਥ ਆਰ ਡਿਫਰੈਂਟ ਸਟ੍ਰੈਟਜੀਜ਼ ਟੂ ਇਨਵੈਸਟ ਇਨ ਦਾ ਮਾਰਕੀਟ ਐਂਡ ਕ੍ਰੀਏਟ ਵੈਲਥ ਫਾਰ ਯੂ ਗੈਸ। ਨਾਲੇ ਤੁਸੀਂ ਅਮਾਊਂਟ ਦੀ ਗੱਲ ਕੀਤੀ ਹੈ ਕਿ ਜਿੱਦਾਂ 50,000, 100,000, ਆਈ ਥਿੰਕ ਐਨੀਬਡੀ ਕੈਨ ਸਟਾਰਟ ਫਰੋਮ ਐਨੀ ਅਮਾਊਂਟ। ਆਈ ਅੱਜ ਜਿਹੜਾ ਟਾਈਮ ਚੱਲ ਰਿਹਾ ਨਾ, ਪਹਿਲਾਂ ਤੇ ਬਹੁਤ ਔਖਾ ਸੀ, ਅੱਜ ਤੋਂ 10 ਸਾਲ ਪਹਿਲਾਂ। ਅੱਜ ਜਿਹੜਾ ਟਾਈਮ ਚੱਲ ਰਿਹਾ, ਇੰਨੇ ਜ਼ਿਆਦਾ ਆਨਲਾਈਨ ਬ੍ਰੋਕਰੇਜ ਪਲੇਟਫਾਰਮਸ ਆ ਚੁੱਕੇ ਨੇ ਕਿ ਯੂ ਕੈਨ ਈਵਨ ਬਾਏ ਫਰੈਕਸ਼ਨਲ ਸ਼ੇਅਰਸ। ਸੋ ਫਾਰ ਐਗਜ਼ਾਮਪਲ ਐਮਾਜ਼ਾਨ ਹੋ ਗਿਆ, ਟੈਸਲਾ ਹੋ ਗਿਆ, ਬੜੇ ਐਕਸਪੈਂਸਿਵ ਸ਼ੇਅਰਸ ਨੇ। ਟੈਸਲਾ ਇਜ਼ $1,000, ਐਮਾਜ਼ਾਨ ਇਜ਼ ਅਬਵ $3,000, ਤੇ ਹਰ ਬੰਦੇ ਕੋਲ ਇੰਨੇ ਪੈਸੇ ਨਹੀਂ ਹੁੰਦੇ। ਸੋ ਯੂ ਸਟਾਰਟ ਸਮਾਲ, buy even fractional shares. Let's say ਤੁਸੀਂ $100 ਦਾ ਸ਼ੇਅਰ ਖਰੀਦ ਰਹੇ ਹੋ, ਉਹ ਤੁਹਾਨੂੰ ਫਰੈਕਸ਼ਨਲ ਸ਼ੇਅਰਸ ਵੀ ਦੇ ਦੇਣਗੇ। ਸੋ ਸਿਆਣੀ ਇਹਦੇ ਵਿੱਚ ਕੀ ਹੈ ਕਿ ਯੂ ਟੇਕ ਬੇਬੀ ਸਟੈਪਸ ਐਨੀ ਟਾਈਮ ਵੈਨ ਐਵਰ ਯੂ ਨੋ ਯੂ ਹੈਵ ਸਮਾਲ ਅਮਾਊਂਟਸ ਆਫ ਮਨੀ, ਕਿ ਜਿਹੜਾ ਤੁਹਾਨੂੰ ਲੱਗਦਾ ਕਿ ਯਾਰ ਤੁਹਾਡੀ ਲਾਈਫ 'ਚ ਇਹਦੇ ਨਾਲ ਜੇ ਚਲੀ ਵੀ ਜਾਂਦੀ ਹੈ ਕੋਈ ਫਰਕ ਨਹੀਂ ਪਊਗਾ। ਸੋ ਯੂ ਸਟਾਰਟ ਇਨਵੈਸਟਿੰਗ, ਟੇਕਿੰਗ ਬੇਬੀ ਸਟੈਪਸ ਐਂਡ ਯੂ ਨੋ ਇਨਵੈਸਟ ਵਾਈਜ਼ਲੀ, ਨੋ ਵਟ ਯੂ ਹੈਵ ਐਂਡ ਯੂ ਨੋ ਕੀਪ ਯੋਰਸੈਲਫ ਅਪ ਟੂ ਡੇਟ ਅਬਾਊਟ ਦੋਜ਼ ਇਨਵੈਸਟਮੈਂਟਸ। ਜਿਹੜਾ ਤੁਸੀਂ ਨਾਮ ਲਿਆ ਹੋਣੀ ਉਹਦੇ ਉੱਤੇ ਲੈਬੋਰੇਟ ਕਰੋ, ਥੋੜਾ ਇਲੈਬੋਰੇਟ ਦਰਸ਼ਕਾਂ ਲਈ ਕਰੋ ਹੁਣੇ ਲਿਆ, ਜਿਹੜੇ ਫ੍ਰੈਕਸ਼ਨਲ ਜਿਹੜੇ ਸਟਾਕ ਦੀ ਗੱਲ ਕੀਤੀ ਤੁਸੀਂ। ਹਾਂਜੀ ਹਾਂਜੀ, ਸੋ ਫ੍ਰੈਕਸ਼ਨਲ ਸ਼ੇਅਰਸ ਇਦਾਂ ਹੁੰਦੇ ਨੇ ਕਿ ਜੀ ਲੈਟਸ ਸੇ, ਉਹੀ ਮੈਂ ਗੱਲ ਕਰ ਰਿਹਾ, ਟੈਸਲਾ ਲੈਟਸ ਸੇ $1,000 ਹੈ, ਹਨਾ। ਅੱਜ ਕੱਲ ਕੁਝ ਪਲੇਟਫਾਰਮਸ ਨੇ ਉਹ ਕੀ ਕਰਦੇ ਨੇ ਕਿ ਤੁਸੀਂ ਜੇ $100 ਦਾ ਉਹ ਖਰੀਦਣਾ, ਤੁਹਾਨੂੰ ਉਹ ਤੋੜ ਕੇ ਸ਼ੇਅਰ $100 ਦਾ ਤੁਹਾਡੇ ਨਾਂ ਤੇ ਅਸਾਈਨ ਕਰ ਦੇਣਗੇ ਤੁਹਾਡੇ ਅਕਾਊਂਟ ਵਿੱਚ। ਸੋ ਉਹਦੇ ਵਿੱਚ ਕੀ ਹੋ ਗਿਆ ਕਿ ਲੈਟਸ ਸੇ ਟੈਸਲਾ 20% ਜਾਂ 30% ਇਨਕਰੀਜ਼ ਹੋ ਗਿਆ ਓਵਰ ਦੀ ਪੀਰੀਅਡ ਆਫ ਟਾਈਮ, ਤੇ ਤੁਹਾਡਾ ਜਿਹੜਾ $100 ਆ ਉਹ $130 ਬਣ ਜਾਏਗਾ। ਐਂਡ ਯੂ ਕੈਨ ਸੈਲ ਐਨੀ ਟਾਈਮ, ਯੂ ਕੈਨ ਟੇਕ ਦ ਮਨੀ ਆਊਟ ਐਨੀ ਟਾਈਮ ਵੈਨ ਐਵਰ ਯੂ ਵਾਂਟ। ਮੈਂ ਆਉਣਾ ਲੇਟਰ ਆਉਣ ਤੇ ਪੈਨਲਟੀਜ਼ ਤੇ ਕੀ ਹੁੰਦਾ, ਰਿਸਕ ਫੈਕਟਰ ਕੀ, ਉਹਨਾਂ ਸਾਰੀਆਂ ਚੀਜ਼ਾਂ ਤੇ ਆਉਣਾ ਆ। ਇੱਕ ਵਾਰ ਤੁਸੀਂ ਦੁਬਾਰਾ ਅਲੈਬੋਰੇਟ ਕਰੋ ਦਮਨ ਸਿੰਘ ਜੀ, ਜਿਹੜਾ ਤੁਸੀਂ ਛੋਟੀ ਤੋਂ ਛੋਟੀ ਇਨਵੈਸਟਮੈਂਟ ਕਿਹਾ ਨਾ, ਕਿ ਮਨੀ ਅਮਾਊਂਟ ਕਿੰਨੇ ਤੱਕ ਹੋ ਸਕਦੀ ਹੈ, ਮਨੀ ਡਾਲਰ ਅਮਾਊਂਟ ਜੀ। ਦੇਖੋ ਇਹਦੇ ਵਿੱਚ ਕੋਈ ਮਿਨੀਮਮ ਅਮਾਊਂਟ ਨਹੀਂ ਹੈ, ਬਟ ਆਈ ਫੀਲ ਯੂ ਨੋ ਹਰ ਬੰਦਾ $50 ਜਾਂ $100, $200 ਚੇਂਜ ਜਿਹੜਾ ਹੁੰਦਾ ਉਹ ਕਿਤੇ ਨਾ ਕਿਤੇ ਤੁਸੀਂ ਲਗਾ ਸਕਦੇ ਹੋ ਈਜ਼ੀਲੀ, ਹਨਾ। ਸੋ ਦੇਰ ਇਜ਼ ਨੋ ਮਿਨੀਮਮ ਸੈਟ ਮਿਨੀਮਮ ਅਮਾਊਂਟ, ਯੂ ਨੋ ਯੂ ਕੈਨ ਸਟਾਰਟ ਯੋਰ ਅਕਾਊਂਟ ਵਿਦ $5, ਯੂ ਕੈਨ ਆਲਸੋ ਸਟਾਰਟ ਯੋਰ ਅਕਾਊਂਟ ਵਿਦ $10,000, ਤੁਸੀਂ ਆਪਣਾ $100,000 ਨਾਲ ਵੀ ਅਕਾਊਂਟ ਸਟਾਰਟ ਕਰ ਸਕਦੇ। ਸੋ ਇਹਦੇ ਵਿੱਚ ਯੂ ਨੋ ਮੈਨੂੰ ਇੱਦਾਂ ਲੱਗਦਾ ਕਿ ਅਸੀਂ ਬਿਜ਼ਨਸਿਸ ਵੱਲ ਭੱਜਦੇ ਹਾਂ, ਵਿਚ ਇਜ਼ ਵੈਰੀ ਗੁੱਡ, ਯੂ ਨੋ ਇਟ ਇਜ਼ ਅ ਵੇ ਟੂ ਕ੍ਰੀਏਟ ਵੈਲਥ, ਇਟ ਇਜ਼ ਅ ਵੇ ਟੂ ਕ੍ਰੀਏਟ ਇਨਕਮ, ਬਟ ਅਸੀਂ ਜਿਹੜੀ ਇਹ ਜਿਹੜੀ ਚੀਜ਼ ਹੈ ਅਸੀਂ ਇਹ ਨਹੀਂ ਸੋਚਦੇ ਕਿ ਅਸੀਂ ਇਹ ਵੀ ਇੱਕ ਬਿਜ਼ਨਸ ਹੀ ਹੈ ਤੁਹਾਡਾ। ਜੇ ਥੋੜ੍ਹੀ ਜਿਹੀ ਇਹਦੇ ਵਿੱਚ ਨੌਲੇਜ ਲੈ ਲਓ ਇਸ ਚੀਜ਼ ਵਿੱਚ, ਠੀਕ ਹੈ, ਥੋੜ੍ਹਾ ਪਤਾ ਪੁਤਾ ਕਰ ਲਓ, ਥੋੜ੍ਹਾ ਅਵੇਅਰ ਹੋ ਜਾਓ, ਅਤੇ ਉਸ ਤੋਂ ਬਾਅਦ ਤੁਸੀਂ $100, $200 ਲਗਾ ਕੇ ਵੀ ਤੁਸੀਂ ਆਪਣਾ ਬਿਜ਼ਨਸ ਸਟਾਰਟ ਕਰ ਸਕਦੇ ਹੋ। ਸੋ ਜਸਟ ਆਈ ਪਰਸਨਲੀ ਥਿੰਕ ਦਿਸ ਇਜ਼ ਮਾਈ ਬਿਜ਼ਨਸ, ਸੋ ਆਈ ਕੀਪ ਮਾਈਸੈਲਫ ਅਪਡੇਟਡ, ਆਈ ਕੀਪ ਮਾਈਸੈਲਫ ਮੋਟੀਵੇਟਡ ਜਿੱਦਾਂ ਅਸੀਂ ਕੋਈ ਬਿਜ਼ਨਸ ਕਰਦੇ ਹਾਂ। ਜੀ ਜੀ ਜੀ, ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਡੀਪ ਹੋਰ ਜਾਵਾਂਗੇ ਦਮਨ ਸਿੰਘ ਜੀ। ਕਈ ਬੰਦਿਆਂ ਦੇ ਜ਼ਿਹਨ ਦੇ ਵਿੱਚ ਇੱਕ ਕੁਐਸਚਨ ਹੁੰਦਾ ਆ ਕਿ ਜੇ ਮੈਂ ਮਨੀ, ਮੰਨ ਲਓ ਕਿਸੇ ਕੋਲ ਸਪੇਅਰ $10,000 ਪਿਆ ਆ ਅਤੇ ਉਹਨੇ ਲਾ ਦਿੱਤਾ ਆ, ਅਤੇ ਇਨ ਮੀਨਵਾਇਲ ਜਿਹੜੀ ਇਨਫਲੇਸ਼ਨ ਹੋਣੀ ਉਹ ਟਾਈਮ ਪਾ ਕੇ ਆਉਣੀ ਆ, ਵਕਤ ਹੁੰਦਾ, ਮੀਨਵਾਇਲ ਕੋਈ ਐਮਰਜੈਂਸੀ ਖਰਚ ਆ ਗਈ ਜਾਂ ਕੋਈ ਹੋਰ ਗੱਲ ਹੋ ਜਾਂਦੀ ਜਦੋਂ ਕਿ ਉਹਨੂੰ $5,000 ਚਾਹੀਦਾ। ਮੈਂ ਇੱਕ ਸਿੱਧੇ ਸ਼ਬਦਾਂ ਦੇ ਵਿੱਚ ਦਰਸ਼ਕਾਂ ਵਾਸਤੇ ਈਜ਼ੀ ਕਰ ਰਿਹਾ ਕਿ ਉਹ ਕਢਾ ਸਕਦਾ। ਐਬਸੋਲੂਟਲੀ, ਇਹ ਬਿਲਕੁਲ, ਇਟ ਦਿਸ ਇਜ਼ ਐਜ਼ ਲਿਕੁਇਡ ਐਜ਼ ਅ ਕੈਸ਼ ਜੀ। ਤੁਸੀਂ ਵੀ ਜਿਹੜੇ ਮਰਜ਼ੀ ਦਿਨ ਤੁਸੀਂ ਕਦੀ ਵੀ ਸੈਲ ਕਰਕੇ ਤੁਸੀਂ ਉਹ $5,000 ਕਢਾ ਕੇ ਆਪਣੇ ਬੈਂਕ ਵਿੱਚ ਕਰਾ ਸਕਦੇ ਹੋ। ਇਨਫੈਕਟ ਅੱਜ ਕੱਲ੍ਹ ਬ੍ਰੋਕਰਸ ਇੰਨੇ ਸਮਾਰਟ ਹੋ ਗਏ ਨੇ, ਐਵਰੀਥਿੰਗ ਇਜ਼ ਸੋ ਫਾਸਟ, ਕਿ ਤੁਸੀਂ ਅੱਜ ਲੈਟਸ ਸੇ ਮੈਂ ਬ੍ਰੋਕਰੇਜ ਅਕਾਊਂਟ ਵਿੱਚ ਜਾ ਕੇ ਆਪਣਾ $5,000 ਦਾ ਕੁਝ ਸੈਲ ਕਰਕੇ ਮੈਂ ਟ੍ਰਾਂਸਫਰ ਕਰਦਾ ਆਪਣੇ ਅਕਾਊਂਟ ਵਿੱਚ, ਵਿਦ ਇਨ ਅ ਡੇ ਔਰ ਟੂ ਤੁਹਾਡੇ ਅਕਾਊਂਟ ਵਿੱਚ ਪੈਸੇ ਆ ਜਾਂਦੇ ਨੇ। ਕਦੀ ਕਦੀ ਉਸ ਤੋਂ ਤੇਜ਼ ਆ ਜਾਂਦੇ ਨੇ ਜੇ ਕੋਈ ਉਹਨਾਂ ਦੀ ਪਾਰਟਨਰਸ਼ਿਪ ਹੋਏ ਬੈਂਕਸ ਨਾਲ। ਜੀ ਜੀ ਜੀ, ਦਮਨ ਸਿੰਘ ਜੀ, ਤੁਸੀਂ ਗੱਲ ਕੀਤੀ ਸੀਗੀ ਕਿ ਹੁਣੀ ਕਿ ਉਹ ਬ੍ਰੋਕਰੇਜ ਦੇ ਵਿੱਚ ਬ੍ਰੋਕਰ ਇੰਨੇ ਸਮਾਰਟ ਹੋ ਗਏ ਨੇ, ਕਿ ਹਰ ਬੰਦੇ ਨੂੰ ਇੱਕ ਬ੍ਰੋਕਰ ਲੱਭਣਾ ਪੈਂਦਾ ਆ ਜਾਂ ਤੁਸੀਂ
मैं अगे जा के दमन सिंह जी बारे दर्शकों तुहानू दसूंगा जे तुहानू जरूरत होई फोन नंबर तुसीं मेरे तो भी लै सकदे हां। आने वाले टाइम च होर एपीसोड करांगे, वक्त ने जे इजाजत दी सब सही रहा तो होर तो इन्हां दी फुल इनफॉर्मेशन तुहाडे लई असीं पहुँचावांगे, फुल इनफॉर्मेशन जिद्दां भी हो सके स्क्रीन ते तुहाडे लई पहुँचावांगे। अगेन इत्थे एलैबोरेट करो दमन सिंह जी कि तुसीं कह रहे सी ब्रोकरेज मतलब ब्रोकर नूं करो कित्थों लभण जाइए की करिए आम लोकां, मैं बड़े सिंपल स्टैप दस रहा ताकि तुसीं एलैबोरेट करो जी। हाँ जी ऑनलाइन प्लेटफॉर्म्स ने अजकल फिनटेक दे फॉर एग्जाम्पल रॉबिनहुड जे तुसी गूगल करोगे ना कि केड़े टॉप 5 ब्रोकरेज प्लेटफॉर्म्स ने थोनों बड़ा इजी उहदा आंसर मिल जांदा सारिआं नूं। सो रॉबिनहुड इज वन ऑफ दैम जिहड़ा बड़ा बिगिनर लैवल प्लेटफॉर्म है। सोफीक हो रहा है नवा प्लेटफॉर्म, वीबुल नवा है। इट इज़ जस्ट लाइक जिदा तुसी फेसबुक या किसी अपने जीमेल अकाउंट में साइन अप करते हो तुसी उत्थे जाके साइन अप करो अपनी इनफॉर्मेशन भरो। हाँ उहदे विच इदां हुंदा कि वो थोड़ा सोशल सिक्योरिटी लैणगे, थोड़े तो थोड़े जे अपने इनवैसटमेंट रिलेटिड क्वेश्चन पुछणगे ताकि तुसी किन्ने रिस्क अवर्स हो। फिर उस तो बाद थोड़ी कई केसेस विच आई थिंक प्रूफ ऑफ इनकम या कुछ इदां दी थोड़ी बहुत फॉर्मेलिटीज कर देने हो, बट इट इज वेरी इजी। इट जस्ट टेक्स अ फ्यू मिनट्स टू सेट अप दैट अकाउंट एंड दैन ਤੁਸੀਂ ਆਪਣਾ ਜਿਹੜਾ ਬੈਂਕ ਅਕਾਊਂਟ ਹੈ ਉਸ ਬ੍ਰੋਕਰ ਅਕਾਊਂਟ ਨਾਲ ਅਟੈਚ ਕਰ ਸਕਦੇ ਹੋ ਤੇ ਫਿਰ ਉਸ ਤੋਂ ਬਾਅਦ ਵਾਂਸ ਯੂ ਟ੍ਰਾਂਸਫਰ ਦ ਮਨੀ ਯੂ ਆਰ ਰੈਡੀ ਟੂ ਗੋ ਐਂਡ ਸਟਾਰਟ ਇਨਵੈਸਟਿੰਗ। ਸੋ ਆਲ ਦੀਸ ਪਲੈਟਫਾਰਮਸ ਜਿਹੜੇ ਹੈਗੇ ਨੇ ਇਹਨਾਂ ਨੇ ਬਹੁਤ ਹੀ ਅੱਛੇ ਆਪਣੇ ਵੀਡੀਓਜ਼ ਵੀ ਬਣਾਏ ਹੋਏ ਨੇ, ਟੂਟੋਰੀਅਲਸ ਵੀ ਬਣਾਏ ਹੋਏ ਨੇ, ਬਿਕੋਜ਼ ਸਾਰੇ ਪਲੈਟਫਾਰਮਸ ਥੋੜ੍ਹੇ ਥੋੜ੍ਹੇ ਡਿਫਰੈਂਟ ਨੇ ਯੂਜ਼ਰ ਇੰਟਰਫੇਸ। ਸੋ ਰੋਬਿਨਹੁੱਡ ਦਾ ਆਪਣਾ ਯੂਜ਼ਰ ਇੰਟਰਫੇਸ ਹੈ ਜਾਂ ਬਾਕੀਆਂ ਦਾ ਆਪਣਾ ਯੂਜ਼ਰ ਇੰਟਰਫੇਸ ਹੈ। ਸੋ ਇਹ ਕੀ ਕਰਦੇ ਨੇ ਕਿ ਟੂਟੋਰੀਅਲਸ ਬਣਾ ਕੇ ਤੁਹਾਨੂੰ ਪੂਰਾ ਸਿਖਾਉਂਦੇ ਵੀ ਹੈਗੇ ਨੇ ਕਿ ਸਟੋਕ ਕਿੱਦਾਂ ਲੈਣਾ, ਸਟੋਕ ਸੈਲ ਕਿੱਦਾਂ ਕਰਨਾ, ਤੁਸੀਂ ਅਕਾਊਂਟ 'ਚ ਪੈਸੇ ਕਿੱਦਾਂ ਟ੍ਰਾਂਸਫਰ ਕਰਨੇ ਨੇ, ਤੁਸੀਂ ਬੈਂਕ 'ਚ ਆਪਣੇ ਪੈਸੇ ਵਾਪਸ ਕਿੱਦਾਂ ਟ੍ਰਾਂਸਫਰ ਕਰਨੇ ਨੇ, ਤੁਸੀਂ ਪ੍ਰੋਫਿਟ ਕਿੱਦਾਂ ਦੇਖਣਾ, ਆਪਣਾ ਗ੍ਰਾਫਸ ਕਿਵੇਂ ਦੇਖਣੇ ਨੇ ਸਾਰੇ। ਸੋ ਥੋੜ੍ਹਾ ਜਿਹਾ ਇੰਟਰਮੀਡੀਏਟ ਲੈਵਲ 'ਤੇ ਚਲੇ ਜਾਈਏ, ਟੀ ਡੀ ਅਮੈਰੀਟ੍ਰੇਡ ਹੈ, ਚਾਰਲਸ ਸ਼ਵਾਬ ਹੈ, ਇੰਟਰੈਕਟਿਵ ਬ੍ਰੋਕਰਸ ਨੇ। ਸੋ ਆਲ ਦੀਸ ਪਲੈਟਫਾਰਮਸ ਇਹ ਥੋੜ੍ਹੇ ਸੋਫਿਸਟੀਕੇਟਡ ਨੇ, ਜਿਹੜੇ ਥੋੜ੍ਹੇ ਚਾਰਟਿੰਗ ਜਾਂ ਗ੍ਰਾਫਸ ਆਪਾਂ ਦੇਖਦੇ ਹਾਂ, ਗ੍ਰੀਨ ਜਾਂ ਰੈਡ ਕੈਂਡਲਸ ਵਗੈਰਾ ਜਿਹੜੇ ਟੈਕਨੀਕਲ ਟ੍ਰੇਡਰਸ ਹੁੰਦੇ ਨੇ ਅਤੇ ਉਹ ਜਨਰਲੀ ਕੀ ਕਰਦੇ ਨੇ ਥੋੜ੍ਹੇ ਐਡਵਾਂਸ ਪਲੈਟਫਾਰਮਸ ਵਿੱਚ ਆਪਣਾ ਅਕਾਊਂਟ ਬਣਾਉਂਦੇ ਨੇ। ਜੀ ਜੀ ਦਮਨ ਸਿੰਘ ਜੀ, ਮੈਂ ਦਰਸ਼ਕਾਂ ਨੂੰ ਕਲੀਅਰ ਕਰਦਾ ਕਿ ਜੇ ਤੁਹਾਨੂੰ ਕੋਈ ਇਨਫੋਰਮੇਸ਼ਨ ਚਾਹੀਦੀ ਹੈ ਤੁਸੀਂ ਮੇਰੇ ਕੋਲੋਂ ਲੈ ਸਕਦੇ ਹਾਂ ਔਰ ਮੈਂ ਕਨੈਕਟ ਵੀ ਕਰਵਾ ਸਕਦਾ ਦਮਨ ਸਿੰਘ ਜੀ ਨੂੰ ਅਤੇ ਆਉਣ ਵਾਲੇ ਵਕਤ ਦੇ ਵਿੱਚ ਇਹਨਾਂ ਦੀ ਫੁੱਲ ਇਨਫੋਰਮੇਸ਼ਨ ਅਸੀਂ ਤੁਹਾਨੂੰ ਜ਼ਰੂਰ ਦੇਵਾਂਗੇ। ਅਗੇਨ ਐਟ ਦਿਸ ਟਾਈਮ ਆਪਾਂ ਨੂੰ ਆਪਾਂ ਗੱਲ ਕਰ ਲਈ ਹੈ ਕਿ ਆਪਾਂ ਜੇ ਵਿਦਡਰਾ ਕਰਾਉਣਾ ਘਰ ਜ਼ਰੂਰਤ ਹੈ ਤਾਂ ਆਪਾਂ ਕਰਾ ਸਕਦੇ ਹਾਂ, ਪਰ ਐਟ ਦ ਸੇਮ ਟਾਈਮ ਲੋਕਾਂ ਦੇ ਜ਼ਹਿਨ ਦੇ ਵਿੱਚ ਕੁਐਸਚਨ ਫੇਰ ਖੜਾ ਹੋ ਜਾਂਦਾ ਕਿ ਜੇ ਮੈਂ ਵਿਦਡਰਾ ਕਰਾਊਂਗਾ ਤਾਂ ਮੈਨੂੰ ਪੈਨਲਟੀਜ਼ ਕਿੰਨੀਆਂ ਹੋ ਜਾਣਗੀਆਂ। ਔਰ ਪੈਨਲਟੀਜ਼ ਤੋਂ ਬਾਅਦ ਜਿਹੜਾ ਸਾਰ ਤੋਂ ਵੱਡਾ ਜਿਹੜਾ ਆਪਣੇ ਪੰਜਾਬੀ ਭਾਈਚਾਰੇ 'ਚ ਹੁੰਦਾ ਕਿ ਯਾਰ ਈਅਰ ਐਂਡ ਦੇ ਉੱਤੇ ਜਦੋਂ ਮੈਂ ਟੈਕਸ ਫਾਈਲ ਕਰੂੰਗਾ ਉਦੋਂ ਮੇਰਾ ਕਿੰਨਾ ਕੁ ਨੁਕਸਾਨ ਹੋਜੂਗਾ ਜਾਂ ਕਿੰਨਾ ਕੁ ਫਾਇਦਾ ਹੋਜੂਗਾ, ਇਹਨਾਂ ਸਾਰੀਆਂ ਗੱਲਾਂ 'ਤੇ ਝਾਤ ਪਾਉਣ ਨੂੰ ਆਪਾਂ ਦਮਨ ਸਿੰਘ ਜੀ ਤੋਂ ਸਾਰੇ ਆਂਸਰ ਵੀ ਲਵਾਂਗੇ ਅਤੇ ਇਹਨਾਂ ਨਾਲ ਫਿਰ ਜੁੜਾਂਗੇ। ਆਪਾਂ ਰੁਕਣਾ ਪੈ ਰਿਹਾ ਇੱਕ ਛੋਟੀ ਜਿਹੀ ਬ੍ਰੇਕ ਲਈ ਦਮਨ ਸਿੰਘ ਜੀ, ਆਪਾਂ ਛੋਟੀ ਜਿਹੀ ਕੁਇਕ ਬ੍ਰੇਕ ਤੋਂ ਬਾਅਦ ਦੁਬਾਰਾ ਆਉਂਦੇ ਹਾਂ। ਦਰਸ਼ਕੋ ਸਾਡੇ ਨਾਲ ਬਣੇ ਹੋਏ ਨੇ ਮਾਣਯੋਗ ਸਰਦਾਰ ਦਮਨ ਸਿੰਘ ਜੀ, ਬੜੇ ਇਨਵੈਸਟਮੈਂਟ ਸਪੈਸ਼ਲਿਸਟ ਨੇ, ਬਹੁਤ ਵਧੀਆ ਐਲੈਬੋਰੇਟ ਕਰ ਰਹੇ ਕਿ ਕਿੱਦਾਂ ਕੀ ਕਰਨਾ ਕੀ ਨਹੀਂ ਕਰਨਾ, ਪਰ ਆਪਾਂ ਰੁਕਣਾ ਪੈ ਰਿਹਾ ਇੱਕ ਛੋਟੀ ਜਿਹੀ ਬ੍ਰੇਕ ਲਈ। ਇੱਦਾਂ ਹੀ ਬਣੇ ਰਹੋ ਚੱਸ ਪੰਜਾਬੀ ਦੇ। ਸਵਾਗਤ ਜੀ ਤੁਹਾਡਾ ਸਾਰਿਆਂ ਦਾ ਫੇਰ ਪ੍ਰੋਗਰਾਮ ਓਪਨ ਪਲੈਟਫਾਰਮ ਜਸ ਪੰਜਾਬੀ ਦੇ ਮੰਚ ਤੋਂ, ਮੈਂ ਤੁਹਾਡਾ ਗੁਰਲਾਲ ਹਾਜ਼ਰ। ਸਪੈਸ਼ਲ ਪ੍ਰੋਗਰਾਮ ਲੈ ਕੇ ਕਿ ਆਪਾਂ ਆਪਣੀ ਮਨੀ ਕਿੱਦਾਂ ਇਨਵੈਸਟ ਕਰ ਸਕਦੇ ਹਾਂ ਔਰ ਕਿੱਦਾਂ ਫਾਇਦਾ ਚੱਕ ਸਕਦੇ ਹਾਂ, ਇਹਨਾਂ ਸਾਰੀਆਂ ਗੱਲਾਂ 'ਤੇ ਝਾਤ ਵੀ ਪਾਵਾਂਗੇ। ਆਪਣੇ ਨਾਲ ਸਪੈਸ਼ਲਿਸਟ ਬਣੇ ਹੋਏ ਨੇ ਦਮਨ ਸਿੰਘ ਜੀ, ਪਹਿਲਾਂ ਉਹਨਾਂ ਸਵਾਗਤ ਕਰਦੇ ਹਾਂ। ਬ੍ਰੇਕ ਤੋਂ ਬਾਅਦ ਸਵਾਗਤ ਜੀ ਸਰਦਾਰ ਦਮਨ ਸਿੰਘ ਜੀ। ਦਮਨ ਸਿੰਘ ਜੀ, ਆਪਾਂ ਗੱਲ ਕਰ ਰਹੇ ਸੀ ਪੈਨਲਟੀਜ਼ ਦੀ, ਜੇ ਬੰਦਾ ਕੋਈ ਵਿਦਡਰਾ ਕਰਾਉਂਦਾ ਮਤਲਬ ਇਨਵੈਸਟ ਕਰਤੀ ਥੋੜ੍ਹੀ ਜਿਹੀ ਮਨੀ, ਏ ਬੀ ਸੀ ਸਰਟਨ ਅਮਾਊਂਟ ਮਨੀ, ਫਿਰ ਉਹਨੂੰ ਘਰੇ ਜ਼ਰੂਰਤ ਪੈ ਗਈ, ਉਹਨੇ ਵਿਦਡਰਾ ਕਰਾ ਲਈ, ਫਿਰ ਉਹ ਜਦੋਂ ਵਿਦਡਰਾ ਕਰ ਲਈ ਉਹਦੀ ਪੈਨਲਟੀਜ਼ ਵੀ ਹੁੰਦੀਆਂ ਆ, ਕਿਹੜੇ ਕਿਹੜੇ ਕੇਸਾਂ 'ਚ ਪੈਨਲਟੀਜ਼ ਹੁੰਦੀਆਂ, ਕਿਹੜੇ ਕਿਹੜਿਆਂ 'ਚ ਨਹੀਂ ਹੁੰਦੀਆਂ ਜੀ? ਦੇਖੋ ਡਿਫਰੈਂਟ ਟਾਈਪਸ ਆਫ ਅਕਾਊਂਟਸ ਹੁੰਦੇ ਨੇ, ਬਟ ਜਿਹੜਾ ਅਸੀਂ ਬੇਸਿਕ ਅਕਾਊਂਟ ਦੀ ਅੱਜ ਗੱਲ ਕਰ ਰਹੇ ਹਾਂ ਫੋਰ ਅ ਬਿਗਨਰ ਲੈਵਲ, ਉਹਦੇ ਵਿੱਚ ਕੋਈ ਪੈਨਲਟੀ ਨਹੀਂ ਆ। ਸੋ ਦੀ ਓਨਲੀ ਥਿੰਗ ਦੈਟ ਵੀ ਹੈਵ ਟੂ ਵਰੀ ਅਬਾਊਟ ਇਜ਼ ਕਿ ਜਦੋਂ ਅਸੀਂ ਇਨਵੈਸਟ ਕੀਤਾ ਸਟਾਰਟਿੰਗ ਵਿੱਚ, ਲੈਟਸ ਸੇ ਅਸੀਂ $100 ਤੇ ਕੋਈ ਸਟਾਕ ਲਿਆ, ਅਸੀਂ ਇਨਵੈਸਟ ਕਰਤਾ, ਜਦੋਂ ਸਾਨੂੰ ਪੈਸੇ ਦੀ ਲੋੜ ਹੈ ਉਦੋਂ ਸਟਾਕ $120 ਤੇ ਹੈ, ਅਸੀਂ ਸੈਲ ਕਰਤਾ, ਸਾਨੂੰ $20 ਦਾ ਪ੍ਰੋਫਿਟ ਹੋ ਗਿਆ। ਬਟ ਲੈਟਸ ਸੇ ਯਾਰ ਉਦੋਂ 6 ਮਹੀਨੇ ਬਾਅਦ ਸਟਾਕ ਜਾਂ ਤੇ ਉੱਥੇ ਖੜਾ ਜਾਂ ਥੋੜਾ ਜਿਹਾ ਨੀਚੇ ਆਇਆ ਹੋਇਆ, ਸੋ ਵੀ ਟੇਕ ਦੈਟ ਲਾਸ। ਸੋ ਉਹਦੇ ਵਿੱਚ ਸਿਰਫ ਇਹੀ ਇੱਕ ਫੈਕਟਰ ਹੁੰਦਾ ਹੈ ਕਿ ਯੂ ਨੋ ਦੇਰ ਇਜ਼ ਸਰਟਨ ਅਮਾਊਂਟ ਆਫ ਰਿਸਕ ਡਿਪੈਂਡਿੰਗ ਔਨ ਤੁਸੀਂ ਕਿਹੜੇ ਸਟਾਕ ਵਿੱਚ ਇਨਵੈਸਟ ਕਰ ਰਹੇ ਹੋ ਔਰ ਤੁਹਾਨੂੰ ਕਦੋਂ ਪੈਸੇ ਦੀ ਲੋੜ ਹੈਗੀ ਹੈ। ਬਾਕੀ ਹੋਰ ਜਨਰਲੀ ਬ੍ਰੋਕਰ ਵੱਲੋਂ ਜਾਂ ਬੈਂਕਸ ਵੱਲੋਂ ਕੋਈ ਕਿਸੇ ਤਰੀਕੇ ਦੀ ਪੈਨਲਟੀ ਨਹੀਂ ਹੁੰਦੀ, ਜਿਹੜਾ ਬੇਸਿਕ ਇਨਵੈਸਟਿੰਗ ਅਕਾਊਂਟ ਹੈ। ਹੋਰ ਤਰੀਕੇ ਦੇ ਅਕਾਊਂਟ ਹੁੰਦੇ ਨੇ ਜਿੱਦਾਂ IRA ਅਕਾਊਂਟਸ ਨੇ, ਜੇ ਤੁਸੀਂ ਉਹਨਾਂ ਉਹ ਜਿਹੜੇ ਹੁੰਦੇ ਨੇ ਉਹ ਰਿਸਟ੍ਰਿਕਟਡ ਹੁੰਦੇ ਨੇ, ਤੁਸੀਂ ਉਹਨਾਂ ਤੋਂ ਪੈਸੇ ਨਹੀਂ ਕਢਵਾ ਸਕਦੇ ਜਲਦੀ, ਤੇ ਉਹਦੇ ਵਿੱਚ ਰਿਸਟ੍ਰਿਕਸ਼ਨਸ ਹੁੰਦੀਆਂ ਨੇ ਡਿਪੈਂਡਿੰਗ ਔਨ ਦੀ ਇੰਡੀਵਿਜੁਅਲਸ ਇਨਕਮ ਸਾਰਾ ਕੁਛ, ਤੇ
ਉਹ ਆਈ ਥਿੰਕ ਉਹ ਬੜਾ ਇੱਕ ਵਾਸਟ ਟੌਪਿਕ ਹੈਗਾ, ਉਹ ਅਸੀਂ ਕਿਤੇ ਯੂ ਨੋ ਨੈਕਸਟ ਸੈਸ਼ਨ ਵਿੱਚ ਕਦੀ ਹਾਂਜੀ ਉਹਦੇ ਵਿੱਚ ਕਰ ਲਾਂਗੇ। ਬਟ ਉਹਦੇ ਵਿੱਚ ਕੀ ਹੁੰਦਾ ਕਿ ਤੁਸੀਂ ਜਨਰਲੀ ਕੀ ਹੁੰਦਾ ਕਿ 60 ਇਅਰਸ ਤੋਂ ਬਿਲੋ ਜਦੋਂ ਤੁਸੀਂ ਹੁੰਦੇ ਹੋ ਤਾਂ ਤੱਕ ਤੁਸੀਂ ਪੈਸੇ ਨਹੀਂ ਕਢਾ ਸਕਦੇ। ਦੈਟ ਦੈਟ ਅਕਾਊਂਟ ਇਜ਼ ਬੇਸਿਕਲੀ ਸੈਟ ਅਪ ਟੂ ਹੈਲਪ ਯੂ ਇਨਵੈਸਟ ਮਨੀ ਐਜ਼ ਸੂਨ ਐਜ਼ ਸਟਾਰਟ ਇਨਵੈਸਟਿੰਗ ਮਨੀ ਐਜ਼ ਸੂਨ ਐਜ਼ ਪੋਸੀਬਲ। ਤੇ ਉਹਦੇ ਵਿੱਚ ਕੀ ਹੁੰਦਾ ਕਿ ਲੋਕ ਲੱਗ ਜਾਂਦਾ ਕਿ ਤੁਸੀਂ ਅਕਾਊਂਟ 'ਚੋਂ ਪੈਸੇ ਨਹੀਂ ਕਢਵਾ ਸਕਦੇ, ਬਟ ਯੂ ਕੀਪ ਗਰੋਇੰਗ ਯੋਰ ਮਨੀ। ਦਮਨ ਸਿੰਘ ਜੀ, ਇੱਥੇ ਨਾ ਇੱਕ ਗੱਲ ਫਿਰ ਉੱਥੇ ਆ ਜਾਂਦੀ ਹੈ ਕਿ ਈਅਰ ਐਂਡ ਦੇ ਉੱਤੇ ਕਿ ਮੰਨ ਲਓ ਆਪਾਂ ਬੇਸਿਕ ਹੀ ਲੈ ਕੇ ਚੱਲਦੇ ਹਾਂ ਕਿ $100 ਦਾ ਇਨਵੈਸਟ ਕੀਤਾ ਅਤੇ ਉਸ ਤੋਂ ਬਾਅਦ ਉਹ ਬਣ ਗਿਆ ਈਅਰ ਐਂਡ 'ਤੇ $200 ਜਾਂ $150 ਜੋ ਵੀ ਆ, ਪਰ ਉਹਦੇ ਉੱਤੇ ਜਿਹੜਾ ਟੈਕਸ ਦਾ ਹੁੰਦਾ ਈਅਰ ਐਂਡ 'ਤੇ, ਜਿਹੜਾ ਤੁਸੀਂ ਗੇਨ ਉਹਦੇ ਵਿੱਚ ਸ਼ੋਅ ਕਰਨਾ ਆ IRS ਨੂੰ, ਉਹਦੇ ਵਿੱਚ ਕਿੰਨੇ ਪਰਸੈਂਟੇਜ ਟੈਕਸ ਦਾ ਕੀ ਬ੍ਰੈਕਟ ਹੁੰਦਾ ਉਹਦੇ ਉੱਤੇ? ਉਹਦੇ ਵਿੱਚ ਤੁਹਾਡੀ ਰੈਗੂਲਰ ਇਨਕਮ ਜਿੰਨਾ ਟੈਕਸ ਹੁੰਦਾ। ਸੋ ਤੁਸੀਂ ਐਗਜ਼ਾਮਪਲ ਦਿੱਤੀ, 100 ਦਾ ਲਿਆ ਸਟਾਕ, 200 ਦਾ ਵੇਚਤਾ, ਸੋ 200 ਮਾਈਨਸ 100 ਡਾਲਰ ਤੁਹਾਡਾ ਪ੍ਰੋਫਿਟ ਸੀ ਸਾਲ ਦੇ ਵਿੱਚ ਵਿੱਚ, ਤਾਂ ਉਹ $100 ਤੇ ਤੁਹਾਨੂੰ ਟੈਕਸ ਲੱਗੇਗਾ ਜਿੰਨੀ ਤੁਹਾਡੀ ਇਨਕਮ, ਉਹ ਤੁਹਾਡੀ ਇਨਕਮ ਦੇ ਵਿੱਚ ਐਡ ਹੋ ਜਾਏਗਾ। ਰਾਈਟ ਮਤਲਬ ਮੈਂ ਦਰਸ਼ਕਾਂ ਨੂੰ ਇਹ ਥੋੜ੍ਹਾ ਕਲੀਅਰ ਕਰਦਾ ਕਿ ਕੋਈ ਸਪੈਸ਼ਲ ਟੈਕਸ ਬ੍ਰੈਕਟ 'ਚ ਨਹੀਂ ਆਉਂਦਾ, ਉਹ ਸਿਰਫ ਇਹ ਹੈ ਕਿ ਜੇ $100 ਤੁਸੀਂ ਗੇਨ ਕੀਤਾ ਆ, ਮਤਲਬ ਤੁਹਾਡੀ ਐਜ਼ ਅ ਇਨਕਮ ਆ, ਅਤੇ ਉਹ ਬਾਕੀ ਦੀ ਜਿਹੜੀ ਜਿੰਨੀ ਵੀ ਤੁਹਾਡੀ ਇਨਕਮ ਆ ਉਹਦੇ ਬੇਸ 'ਤੇ ਉਹ ਜੋ ਰੈਗੂਲਰ ਟੈਕਸ ਬ੍ਰੈਕਟ ਹੈ ਉਹਦੇ ਵਿੱਚ ਹੀ ਆਊਗਾ, ਇਹਦੇ ਉੱਤੇ ਕੋਈ ਸਪੈਸ਼ਲ ਟੈਕਸ ਨਹੀਂ ਹੁੰਦਾ। ਐਮ ਆਈ ਕਰੈਕਟ ਦਮਨ ਸਿੰਘ ਜੀ? ਹਾਂਜੀ, ਮੈਂ ਸਪੈਸੀਫਿਕਲੀ ਟੈਕਸ ਟੈਕਸ ਅਕਾਊਂਟ ਜਾਂ ਮਤਲਬ ਟੈਕਸ ਸਪੈਸ਼ਲਿਸਟ ਤਾਂ ਨਹੀਂ ਹੈਗਾ, ਬਟ ਐਜ਼ ਫਾਰ ਐਜ਼ ਯੂ ਨੋ ਮਾਈ ਐਕਸਪੀਰੀਅੰਸ ਸੇਜ਼, ਉਹਦੇ ਵਿੱਚ ਕੁਛ ਵੀ ਇੱਦਾਂ ਦਾ ਨਹੀਂ ਹੈਗਾ, ਰੈਗੂਲਰ ਇਨਕਮ ਦੇ ਵਿੱਚ ਹੀ ਐਡ ਹੁੰਦਾ ਤੁਹਾਡੀ। ਜੀ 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 ਹੁਣ ਆ ਜਾਓ ਜੀ, ਜਿਹੜਾ ਵੱਡਾ ਮੇਨ ਕੁਐਸਚਨ ਹੁੰਦਾ ਕਿ ਮੇਰੀ ਜਿਹੜੀ ਇਨਵੈਸਟਮੈਂਟ ਆ, ਆਮ ਬੰਦਿਆਂ ਦੇ ਦਿਮਾਗ ਦੇ ਵਿੱਚ ਹੁੰਦੀ ਕਿ ਮੇਰੀ ਜਿਹੜੀ ਇਨਵੈਸਟਮੈਂਟ ਆ ਉਹ ਕਿੰਨੀ ਕੁ ਰਿਸਕੀ ਆ ਜਾਂ ਕਿੰਨੀ ਕੁ ਸੇਫ ਹੈ ਐਜ਼ ਫਾਰ ਐਜ਼ ਮੇਰੀ ਮਨੀ ਜਿਹੜੀ ਬੈਂਕ 'ਚ ਪਈ ਆ? ਦੈਟਸ ਅ ਵੈਰੀ ਗੁੱਡ ਕੁਐਸਚਨ। ਸੋ ਮੈਂ ਦੇਖੋ ਮਾਰਕੀਟਸ ਵਿੱਚ ਜਦੋਂ ਮੈਂ ਇਹਨੂੰ ਵਾਪਸ ਉੱਥੇ ਲੈ ਕੇ ਚੱਲਦਾ ਵਾਂ ਜਿੱਦਾਂ ਮੈਂ ਬਿਜ਼ਨਸ ਦੀ ਗੱਲ ਕੀਤੀ ਸੀ, ਜਦੋਂ ਤੁਸੀਂ ਬਿਜ਼ਨਸ 'ਚ ਪੈਸਾ ਲਾਉਂਦੇ ਹੋ ਤੇ ਹਰ ਬਿਜ਼ਨਸ ਵਿੱਚ ਕਿਸੇ ਨਾ ਕਿਸੇ ਲੈਵਲ ਦਾ ਰਿਸਕ ਹੁੰਦਾ ਹੈ, ਤੇ ਤੁਸੀਂ ਬਿਜ਼ਨਸ ਉਹ ਚੂਜ਼ ਕਰਦੇ ਹੋ ਕਿ ਜਿੰਨੀ ਤੁਹਾਡੀ ਰਿਸਕ ਪ੍ਰੋਫਾਈਲ ਤੁਹਾਨੂੰ ਅਲਾਓ ਕਰਦੀ ਹੈ, ਉਦਾਂ ਇਨਵੈਸਟਮੈਂਟਸ ਵੀ ਤੁਸੀਂ ਉਦਾਂ ਹੀ ਕਰਦੇ ਹੋ ਜਿੰਨੀ ਤੁਹਾਡੀ ਰਿਸਕ ਪ੍ਰੋਫਾਈਲ ਅਲਾਓ ਕਰਦੀ ਹੈ। ਦੇਰ ਆਰ ਨੋ ਟੂ ਅਕਾਊਂਟਸ ਦੈਟ ਆਰ ਸੇਮ, ਐਵਰੀ ਇੰਡੀਵਿਜੁਅਲ ਹੈਜ਼ ਅ ਡਿਫਰੈਂਟ ਰਿਸਕ ਵਰਜ਼ਨ ਜਾਂ ਰਿਸਕ ਕੈਪੇਬਿਲਿਟੀ। ਤੇ ਓਬਵੀਅਸਲੀ ਰਿਸਕ ਹੁੰਦਾ ਮਾਰਕੀਟ ਵਿੱਚ, ਬਟ ਜੇ ਤੁਸੀਂ ਅੱਛੀ ਕੰਪਨੀਜ਼ ਆਪਣਾ ਰਿਸਰਚ ਕਰਕੇ ਪੈਸੇ ਲਾਉਂਦੇ ਹੋ ਉਹਦੇ ਵਿੱਚ ਰਿਸਕ ਘੱਟ ਜਾਂਦਾ, ਜੇ ਤੁਸੀਂ ਲੌਂਗ ਟਰਮ ਸੋਚਦੇ ਹੋ ਉਹਦੇ ਵਿੱਚ ਰਿਸਕ ਘੱਟ ਜਾਂਦਾ, ਬਿਕੋਜ਼ ਜਿਹੜੇ ਇੰਡੈਕਸਿਸ ਨੇ ਹਿਸਟੋਰੀਕਲੀ ਹਮੇਸ਼ਾ 5 ਤੋਂ ਲੈ ਕੇ 7% ਤੱਕ ਇਨਕਰੀਜ਼ ਹੁੰਦੇ ਨੇ ਐਵਰੀ ਈਅਰ। ਨਾਓ ਕਮਿੰਗ ਟੂ ਯੋਰ ਬੈਂਕ ਡਿਪੋਜ਼ਿਟ, ਲੈਟਸ ਸੇ ਤੁਸੀਂ ਸੇਵਿੰਗ ਅਕਾਊਂਟ ਵਿੱਚ ਪੈਸਾ ਰੱਖਿਆ ਹੋਇਆ $100 ਰੱਖਿਆ ਹੋਇਆ, ਉਹਦਾ ਆਈ ਐਮ ਨੋਟ ਇਵਨ ਸ਼ੋਰ, ਆਈ ਥਿੰਕ 0.1% ਜਾਂ 0.2% ਤੁਹਾਨੂੰ ਇੰਟਰਸਟ ਮਿਲਦਾ। ਜੇ ਤੁਸੀਂ ਉਹੀ $100 ਤੁਸੀਂ ਸਿਰਫ ਇੰਡੈਕਸ ਫੰਡ ਵਿੱਚ ਲਗਾ ਦਿਓ, ਕੁਛ ਨਾ ਕਰੋ, ਸਿਰਫ ਚੁੱਪ ਚਾਪ ਇੰਡੈਕਸ ਫੰਡ ਵਿੱਚ ਲਗਾ ਦਿਓ, ਉਹਦੀ 5 ਤੋਂ 7% ਰਿਟਰਨ ਆ ਜਾਏਗੀ ਤੁਹਾਨੂੰ ਸਾਲ ਦੀ। ਸੋ ਦੈਟ ਇਜ਼ ਵੇ ਓਵਰ ਵਿਦਆਊਟ ਡੂਇੰਗ ਐਨੀਥਿੰਗ। ਸੋ ਓਬਵੀਅਸਲੀ ਉਹਦੇ ਵਿੱਚ ਥੋੜ੍ਹਾ ਜਿਹਾ ਰਿਸਕ ਇਹ ਹੁੰਦਾ ਕਿ ਕਦੀ ਨੀਚੇ ਵੀ ਆ ਸਕਦਾ, ਬਟ ਲੌਂਗ ਟਰਮ ਇਟ ਵਿਲ ਆਲਵੇਜ਼ ਗੋ ਅਪ। ਮੈਂ ਐਗਜ਼ਾਮਪਲ ਲੈ ਲੈਂਦਾ, ਜਿੱਦਾਂ 2008 ਦੀ ਹੈਗੀ ਸੀ ਐਗਜ਼ਾਮਪਲ, ਆਪਣੇ ਕੋਲ ਇੰਡੈਕਸ ਜਿਹੜੇ ਹੈਗੇ ਸੀ ਉਹ 50% ਥੱਲੇ ਆ ਗਏ। ਉਸ ਟਾਈਮ ਲੋਕਾਂ ਨੇ ਸੈਲ ਕਰਤੇ ਆਪਣੇ ਸਟਾਕਸ, ਜਿਹੜੇ ਲੋਕੀ ਥੋੜੇ ਜਿਹੇ ਸਟਰੋਂਗ ਸੀ, ਜਿਹਨਾਂ ਦੇ ਲੌਂਗ ਟਰਮ ਵਿਜ਼ਨ ਸੀਗਾ, ਉਹਨਾਂ ਨੇ ਨਹੀਂ ਵੇਚੇ ਆਪਣੇ ਸਟਾਕ ਉਸ ਟਾਈਮ ਤੇ। ਕੀ ਹੋਇਆ ਕਿ 2008 ਤੋਂ ਲੈ ਕੇ 2013 ਤੱਕ ਸਟਾਕਸ ਕੇਮ ਟੂ ਦਾ ਬੈਲੈਂਸ ਵੇਅਰ ਦੇ ਵਰ ਐਟ ਆਲ ਟਾਈਮ ਹਾਈ ਇਨ 2008, ਉਸ ਤੋਂ ਬਾਅਦ ਅੱਜ ਤੱਕ ਹੁਣ ਦੇਖਿਆ ਜਾਏ ਤਾਂ ਇੰਡੈਕਸਿਸ ਜਿਹੜੇ ਨੇ ਉਹ 3 ਟਾਈਮ ਇਨਕਰੀਜ਼ ਹੋ ਗਏ ਨੇ। ਸੋ ਇਨ ਲਾਸਟ 12 ਈਅਰਸ ਜੇ ਅਸੀਂ ਇਨਵੈਸਟਮੈਂਟ ਦੇਖਿਆ ਜਾਏ, ਕਿਸੇ ਨੇ ਜੇ $100 ਪਾਇਆ ਉਹਦਾ $400 ਬਣਿਆ ਹੋਏਗਾ, 300-400% ਰਿਟਰਨ ਹੋ ਗਈ। ਸੋ ਲੌਂਗ ਟਰਮ ਜੇ ਮੈਨੂੰ ਜੇ ਅਸੀਂ ਵਿਜ਼ਨ ਲੈ ਕੇ ਚੱਲੀਏ ਤੇ ਯੂ ਨੋ ਇੰਡੈਕਸਿਸ ਵਿਲ ਆਲਵੇਜ਼ ਗੋ ਅਪ, ਤੁਸੀਂ ਡਾਈਵਰਸਿਫਾਈਡ ਰਹਿੰਦੇ ਹੋ ਤੇ ਉਹਦੇ ਵਿੱਚ ਰਿਸਕ ਵੀ ਘੱਟ ਹੁੰਦਾ ਐਜ਼ ਅ ਬਿਗਨਰ। ਬਾਕੀ ਦੇਰ ਆਰ ਪਲੈਂਟੀ ਆਫ ਸਟ੍ਰੈਟਜੀਜ਼ ਵਿਚ ਆਰ ਰਿਸਕੀ, ਦੈਟ ਡਿਪੈਂਡਸ ਔਨ ਇੰਡੀਵਿਜੁਅਲ, ਉਹਦੇ ਚ ਕੀ ਹੈ ਕਿ ਤੁਹਾਡੀ ਲਰਨਿੰਗ ਕਿੰਨੀ ਆ, ਤੁਹਾਡਾ ਸਕਿੱਲ ਕਿੰਨਾ। ਸੋ ਇਹ ਇੱਕ ਬਹੁਤ ਹੀ ਵੱਡਾ ਇੱਕ ਦੁਨੀਆ ਹੈ ਜਿਹਦੇ ਵਿੱਚ ਮੈਂ ਕਹਿੰਦਾ ਕਿ ਹਜ਼ਾਰਾਂ ਡਿਫਰੈਂਟ ਸਟ੍ਰੈਟਜੀਜ਼ ਨੇ ਜਿਹੜੀਆਂ ਤੁਸੀਂ ਅਡੋਪਟ ਕਰ ਸਕਦੇ ਹੋ ਡਿਪੈਂਡਿੰਗ ਔਨ ਹਾਓ ਪੈਸ਼ਨੇਟ ਐਂਡ ਹਾਓ ਸਕਿੱਲਫੁਲ ਯੂ ਆਰ। ਮੈਂ ਨਾ ਇੱਕ ਐਗਜ਼ਾਮਪਲ ਦੇਣਾ ਚਾਹੂੰਗਾ ਦਮਨ ਸਿੰਘ ਜੀ, ਮੈਂ ਇੱਕ ਇੰਟਰਵਿਊ ਦੇਖ ਰਿਹਾ ਸੀਗਾ ਰਣਧੀਰ ਕਪੂਰ ਦੀ। ਹਾਂਜੀ, ਥੋੜ੍ਹੇ ਦਿਨ ਪਹਿਲਾਂ ਇੱਕ ਇੰਟਰਵਿਊ ਸੋਸ਼ਲ ਮੀਡੀਆ 'ਤੇ ਸੀਗੀ, ਇੰਟਰਵਿਊ ਦੇਖ ਰਿਹਾ ਸੀ ਤਾਂ ਉਹਨਾਂ ਨੇ ਇੱਕ ਬਹੁਤ ਸੋਹਣੀ ਗੱਲ ਕਹੀ ਜਿਹੜੀ ਮੈਨੂੰ, ਉਹ ਕਹਿੰਦੇ ਕਿ ਮੇਰੇ ਫਾਦਰ ਨੇ, ਉਹਨਾਂ ਦੇ ਫਾਦਰ ਸਾਹਿਬ ਸੀ ਰਾਜ ਕਪੂਰ ਸਾਹਿਬ, ਤਾਂ ਉਹ ਕਹਿੰਦੇ ਕਿ ਉਹ ਬੜੇ ਪ੍ਰੋਡਿਊਸਰ ਡਾਇਰੈਕਟਰ ਸੀ ਉਹਨਾਂ ਦੇ, ਕਹਿੰਦਾ ਮੇਰੇ ਦਾਦਾ ਜੀ ਦੇ ਟਾਈਮ ਵੀ ਉਹ ਵੀ ਪ੍ਰੋਡਿਊਸਰ ਡਾਇਰੈਕਟਰ ਸੀਗੇ, ਪਰ ਉਹ ਕਹਿੰਦੇ ਕਿ ਮੈਂ ਉਹਨਾਂ ਨੂੰ ਕਿਹਾ ਕਿ ਤੂੰ ਐਕਟ ਕਰਨਾ ਤਾਂ ਕਰ ਲਾ, ਪਰ ਮੈਂ ਕਹਿੰਦਾ ਸੀ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਡਾਇਰੈਕਟਰ ਬਣਨਾ ਆ ਅਤੇ ਮੈਂ ਪ੍ਰੋਡਿਊਸਰ ਬਣਨਾ ਹੈ। ਉਹ ਕਹਿੰਦੇ ਕਿ ਠੀਕ ਹੈ, ਪ੍ਰੋਡਿਊਸਰ ਲਈ ਜੇ ਤੂੰ ਪ੍ਰੋਡਿਊਸ ਕਰਨੀ ਆ ਥੋੜ੍ਹੀ ਬਹੁਤ ਅਸੀਂ ਹੈਲਪ ਕਰਾਂਗੇ, ਬਾਕੀ ਤੂੰ ਐਕਟ ਕਰਕੇ ਪੈਸੇ ਕਮਾ ਲਾ।
ਜਦੋਂ ਕਮਾ ਲਏ ਉਹ ਕਹਿੰਦੇ ਡਾਇਰੈਕਟਰ, ਉਹ ਕਹਿੰਦੇ ਵੀ ਅਸੀਂ ਤੈਨੂੰ ਸਿਖਾ ਸਕਦੇ ਹਾਂ, ਕਰ ਲਾ ਕਰ ਲਾ। ਜਦੋਂ ਇੱਕ ਪੁਆਇੰਟ ਆਇਆ ਸਾਲ ਡੇਢ ਸਾਲ ਦੋ ਸਾਲ ਬਾਅਦ ਜੋ ਮੈਂ ਸਿੱਖਿਆ ਸੀਗਾ, ਉਸ ਤੋਂ ਬਾਅਦ ਮੇਰੇ ਫਾਦਰ ਨੇ ਮੈਨੂੰ ਇਹ ਕਿਹਾ ਕਿ ਇੰਨੀ ਮਨੀ ਆ, ਇਹਦੇ ਨਾਲ ਬਹੁਤ ਸੋਹਣੀ ਇੱਕ ਫਿਲਮ ਬਣ ਸਕਦੀ, ਬਹੁਤ ਹੀ ਵਧੀਆ, ਡਾਇਰੈਕਟ ਤੂੰ ਆਪੇ ਕਰਨੀ ਆ। ਉਹ ਕਹਿੰਦਾ ਕਿ ਠੀਕ ਹੈ, ਮੈਂ ਸਟੋਰੀ ਵੀ ਲੱਭ ਲਈ ਸਭ ਕੁਛ, ਫਿਰ ਮੈਂ ਉਹਨਾਂ ਕੋਲ ਗਿਆ। ਉਹ ਕਹਿੰਦੇ ਨਹੀਂ, ਹੁਣ ਤੈਨੂੰ ਅਸੀਂ ਸਮੁੰਦਰ 'ਚ ਸਿੱਟਤਾ, ਜੇ ਤਾਂ ਤੂੰ ਤਰਕੇ ਬਾਹਰ ਨਿਕਲ ਗਿਆ, ਯੂਰਪ ਇਹ ਸਮੁੰਦਰ ਹੈ ਪੂਰੀ ਇੰਡਸਟਰੀ, ਜੇ ਤਾਂ ਤੂੰ ਤਰਕੇ ਬਾਹਰ ਨਿਕਲ ਗਿਆ, ਮਤਲਬ ਯੂਅਰ ਡਾਇਰੈਕਟਰ, ਜੇ ਡੁੱਬ ਗਿਆ ਤਾਂ ਕੋਈ ਗੱਲ ਨਹੀਂ, ਐਕਟ ਕਰਕੇ ਆਪਦੇ ਪੈਸੇ ਕਮਾਉਂਦੇ ਰਹੋ ਨਾ। ਉਹ ਕਹਿਣ ਦਾ ਮਤਲਬ, ਉਹ ਕਹਿੰਦੇ ਕਿ ਮੈਂ ਥੋੜ੍ਹਾ ਡੁੱਬਿਆ, ਥੋੜ੍ਹਾ ਤਰਿਆ, ਫਿਰ ਹੌਲੀ ਹੌਲੀ ਤਰਨਾ ਸਿੱਖ ਲਿਆ ਅਤੇ ਕੰਢੇ 'ਤੇ ਆਉਣਾ ਸਿੱਖ ਲਿਆ। ਮੈਂ ਆਪਦੀ ਲਾਈਫ ਵੀ ਕਾਫੀ, ਮੈਂ ਤੈਨੂੰ ਉਹ ਕਹਾਂ ਕਿ ਮੈਂ ਰਿਸਕ ਨਹੀਂ ਲੈ ਸਕਦਾ ਸੀਗਾ, ਪਰ ਆਮ ਟਰਾਇੰਗ। ਆਹ ਜਿਹੜਾ ਡਰ ਆ, ਡਰ ਦਾ ਮਨ ਸਿੰਘ ਜੀ, ਇਹ ਆਪਾਂ ਕਿੱਦਾਂ ਕੱਢ ਸਕਦੇ ਆਮ ਆਪਣੇ ਜਿਹੜੇ ਕੋਲੀਗਸ ਆ? ਔਰ ਇਹਦੇ ਵਿੱਚ ਏਜ਼ ਫੈਕਟਰ ਬਹੁਤ ਵੱਡੀ ਚੀਜ਼ ਹੁੰਦੀ ਆ। ਦੇਖੋ, ਜੇ ਕੋਈ ਬੰਦਾ 50 ਸਾਲ ਤੋਂ ਟੱਪ ਗਿਆ, ਉਹ 20-30 ਸਾਲ ਉਹਨੇ ਕੰਮ ਕਰ ਲਿਆ ਅਤੇ ਅੱਗੇ ਉਹਦੇ ਜਿਹੜੇ ਬੱਚੇ ਸੈੱਟ ਆ, ਪਰ ਉਹ ਚਾਹੁੰਦਾ ਕਿ ਹੈਲਥੀ ਰਿਟਾਇਰਮੈਂਟ ਹੋਵੇ, ਕਿਉਂਕਿ ਲਾਈਫ ਇਜ਼ ਟੂ ਸ਼ੋਰਟ, ਜਰਨੀ ਹੈ, ਉਹਨੂੰ ਚੰਗੀ ਤਰ੍ਹਾਂ ਆਪਾਂ ਇੰਜੋਏ ਵੀ ਕਰ ਲਈ ਜਿੰਨੇ ਚਿਰ ਹੈਗੇ ਹਾਂ। ਪਰਮਾਤਮਾ ਸਾਰਿਆਂ ਨੂੰ ਲੰਬੀ ਉਮਰ ਦੇ। ਪਰ ਐਟ ਦਾ ਸੇਮ ਟਾਈਮ ਵਿੱਚ ਤੁਸੀਂ ਕਦੇ ਇਲੈਬਰੇਟ ਕੀਤਾ, ਕਦੇ ਸੋਚਿਆ ਕਿ ਤੁਸੀਂ 30-25 ਸਾਲ ਵਾਲੇ ਬੰਦੇ ਨੂੰ ਕਹਿੰਦੇ ਆ ਕਿ ਤੂੰ ਰਿਸਕ ਲੈ ਸਕਦਾ ਇੰਨੇ ਕੁ ਸਾਲ ਹੋਰ, ਅਤੇ ਜਿਹੜਾ 45 ਤੋਂ ਟੱਪਿਆ ਉਹ ਥੋੜ੍ਹਾ ਲੈ ਸਕਦਾ ਆ? ਇੱਕ ਆ ਜਿਹੜਾ ਡਰ ਹੈ, ਇਹ ਕਿੱਦਾਂ ਕੱਢਿਆ ਜਾ ਸਕਦਾ? ਦੇਖੋ, ਡਰ ਇੱਦਾਂ ਹੈ ਕਿ ਤੁਸੀਂ ਸਟਾਰਟ ਸਮਾਲ, ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਤੁਸੀਂ ਬੇਬੀ ਸਟੈਪਸ ਲੈਣੇ ਸ਼ੁਰੂ ਕਰੋ। ਜਿਹੜਾ ਬੰਦਾ 45 ਸਾਲ ਦਾ, ਜਿਹੜਾ ਬੰਦਾ 50 ਈਅਰਸ ਦਾ, ਆਈ ਥਿੰਕ ਦੇ ਕੈਨ ਅਫੋਰਡ 100-200-500 ਡਾਲਰਸ, ਐਂਡ ਯੂ ਨੋ, ਜੇ ਉਹ ਲੂਜ਼ ਵੀ ਕਰ ਦਿੰਦੇ ਨੇ ਤੇ ਉਹਨਾਂ ਦੀ ਲਾਈਫ ਕਿਤੇ ਚੇਂਜ ਨਹੀਂ ਹੋਊਗੀ, ਰਾਈਟ? ਸੋ ਉਹਦੇ ਨਾਲ ਕੀ ਹੁੰਦਾ ਕਿ ਜਦੋਂ ਤੁਸੀਂ ਇੱਕ ਵਾਰੀ ਪੈਸਾ ਲਾਉਂਦੇ ਹੋ ਮਾਰਕੀਟ ਵਿੱਚ, ਯੂ ਵਿਲ ਸਟਾਰਟ ਇਨਵੈਸਟਿੰਗ ਯੋਰ ਟਾਈਮ ਐਸ ਵੈਲ ਟੂ ਫਾਈਂਡ ਆਊਟ ਕਿ ਉਹਦੇ ਜਿਹੜੇ ਨਿਊਐਂਸਿਸ ਨੇ, ਕਿ ਪਲੈਟਫਾਰਮਸ ਕਿਵੇਂ ਚੱਲਦੇ ਨੇ, ਸਟਾਕ ਦਾ ਜਿਹੜਾ ਗ੍ਰਾਫ ਹੈ ਉਹ ਕਿਵੇਂ ਉੱਤੇ ਜਾ ਰਿਹਾ, ਨਿਊਜ਼ ਪੈਟਰਨਸ ਕੀ ਨੇ, ਬੈਲੈਂਸ ਸ਼ੀਟ ਕੀ ਨੇ, ਤੁਸੀਂ ਸਟੱਡੀ ਕਰਨਾ ਸ਼ੁਰੂ ਕਰ ਦਿੰਦੇ ਹੋ, ਤੁਹਾਨੂੰ ਆਪਣੇ ਆਪ ਸ਼ੌਂਕ ਆਉਣਾ ਸ਼ੁਰੂ ਹੋ ਜਾਂਦਾ। ਸੋ ਹੌਲੀ ਹੌਲੀ ਕੀ ਹੁੰਦਾ ਕਿ ਜਦੋਂ ਤੁਸੀਂ ਦੇਖਦੇ ਹੋ, ਤੁਹਾਨੂੰ ਨੌਲੇਜ ਤੁਹਾਡੀ ਵੱਧਦੀ ਆ, ਤੁਹਾਡਾ ਹੌਂਸਲਾ ਵੱਧਦਾ, ਤੇ ਉਹਦੇ ਨਾਲ ਕੀ ਆ, ਤੁਹਾਡਾ ਡਰ ਘਟਣਾ ਸ਼ੁਰੂ ਹੋ ਜਾਂਦਾ। ਇਟ ਇਜ਼ ਜਸਟ ਦੈਟ ਵਨ ਸਟੈਪ ਯੂ ਹੈਵ ਟੂ ਟੇਕ, ਜਸਟ ਹੈਵ ਟੂ ਸਾਈਨ ਅਪ, ਯੂ ਨੋ, ਇਨਵੈਸਟ ਸਮਥਿੰਗ। ਮੇਰਾ ਪਹਿਲਾ ਅਕਾਊਂਟ ਸੀ, ਮੈਂ ਕਹਿ ਦਿੰਦਾ ਮੇਰਾ 500 ਰੁਪਏ ਦਾ ਅਕਾਊਂਟ ਸੀ ਜਿਹੜਾ ਮੈਂ ਖੋਲਿਆ ਸੀ, ਐਂਡ ਮੈਂ ਬੜਾ ਡਰ ਕੇ ਖੋਲਿਆ ਸੀ ਉਦੋਂ। ਕੁਛ ਨਹੀਂ ਪਤਾ ਸੀ ਮੈਨੂੰ ਉਸ ਟਾਈਮ ਤੇ, ਡਿਊਰਿੰਗ ਮਾਈ ਗ੍ਰੈਜੂਏਸ਼ਨ, ਮੈਂ MBA ਫਾਈਨੈਂਸ ਜਦੋਂ ਕਰ ਰਿਹਾ ਸੀ, ਤੇ ਬਟ ਉਹ ਖੋਲਿਆ ਅਕਾਊਂਟ, ਉਹਦੇ ਨਾਲ ਕੀ ਹੋਇਆ ਕਿ ਕਾਫੀ ਚੀਜ਼ਾਂ ਮੈਂ ਇੱਦਾਂ ਦੀਆਂ ਸਿੱਖੀਆਂ ਕਿ ਜਿਹੜੀਆਂ ਬੁੱਕਸ ਵਿੱਚ ਨਹੀਂ ਮੈਨੂੰ ਮਿਲੀਆਂ, ਕਿਉਂਕਿ ਦੈਟ ਵਾਜ਼ ਪ੍ਰੈਕਟੀਕਲ। ਸੋ ਮੈਂ ਜਾ ਕੇ ਰਿਸਰਚ ਕਰਨੀ ਸ਼ੁਰੂ ਕੀਤੀ, ਤੇ ਉਹਦੇ ਨਾਲ ਕੀ ਹੋਇਆ ਕਿ ਆਈ ਪੁੱਟ ਮਾਈ ਟਾਈਮ ਐਜ਼ ਐਨ ਇਨਵੈਸਟਮੈਂਟ ਇਨ ਵਾਟ ਆਈ ਐਮ ਡੂਇੰਗ ਇਨ ਦੀ ਵਰਲਡ ਆਫ ਫਾਈਨੈਂਸ। ਸੋ ਉਹ ਹੌਸਲਾ, ਉਹਦੇ ਨਾਲ ਕੀ ਹੁੰਦਾ ਕਿ ਤੁਹਾਡਾ ਹੌਸਲਾ ਵਧਣਾ ਸ਼ੁਰੂ ਹੋ ਜਾਂਦਾ। ਜੇ ਸਿੰਪਲ ਵਰਡ ਹੈ ਦਮਨ ਸਿੰਘ ਜੀ, ਮੈਂ ਐਕਸਪਲੇਨ ਕਰਾਂ ਜਿਹੜੇ ਆਪਣੇ ਕੋਲੀਗ ਸੀ ਜਿਹੜੇ ਇਸ ਡਰ ਦੇ ਵਿੱਚ ਨੇ, ਕਿ $500 ਇਹਨਾਂ ਦਿਨਾਂ ਦੇ ਵਿੱਚ ਕੋਈ ਖਾਸ ਮਾਇਨੇ ਨਹੀਂ ਰੱਖਦਾ, ਜਿੰਨੀ ਮਹਿੰਗਾਈ ਵਧੀ ਹੋਈ ਆ। ਇੱਕ ਟਿਕਟ ਜਾਂ ਕੋਈ ਐਕਸੀਡੈਂਟ, ਰੱਬ ਨਾ ਕਰੇ, ਕੋਈ ਇਹੋ ਜਿਹੀ ਮੰਦਭਾਗੀ ਘਟਨਾ ਵਾਪਰ ਜਾਂਦੀ ਜਾਂ ਕੁਛ ਇੱਦਾਂ ਦਾ ਹੋ ਜਾਂਦਾ, $500 ਇੱਦਾਂ ਹੀ ਚਲਾ ਜਾਂਦਾ। ਤੁਸੀਂ ਇਹ ਸੋਚ ਕੇ ਦੇਖੋ, ਜੇ ਮੈਂ ਲੂਜ਼ ਕਰ ਲਿਆ ਤਾਂ ਮੰਨ ਲਓ ਕਿ ਮੈਨੂੰ ਇੱਕ ਟਿਕਟ ਮਿਲੀ ਸੀ ਜਾਂ ਕੁਛ ਹੋਇਆ ਸੀ, ਉਹਦੀਆਂ ਕਲਾਸਾਂ ਲੈਣੀਆਂ ਪਈਆਂ, ਉਹ ਤਾਂ ਚਲਾ ਗਿਆ, ਉਹ ਵੀ ਤਾਂ ਆਪਾਂ ਖਰਚਦੇ ਹਾਂ। ਪਰ ਜੇ ਵੱਧ ਗਿਆ ਤਾਂ ਤੁਹਾਡੇ ਤੁਸੀਂ ਫਿਰ ਆਪਦੇ ਆਪ ਨੂੰ ਪ੍ਰਾਊਡ ਫੀਲ ਕਰਦੇ ਹਾਂ। ਕੋਸ਼ਿਸ਼ ਕਰੋ, ਹੋਰ ਜਿਹੜੀ ਇਨਫੋਰਮੇਸ਼ਨ ਦਮਨ ਸਿੰਘ ਜੀ ਦੀ ਅਸੀਂ ਤੁਹਾਡੇ ਸਾਹਮਣੇ ਬਹੁਤ ਛੇਤੀ ਲੈ ਕੇ ਆਵਾਂਗੇ, ਮੈਨੂੰ ਕੰਟੈਕਟ ਕਰ ਸਕਦੇ ਹੋ ਤੁਸੀਂ। ਦਮਨ ਸਿੰਘ ਜੀ, ਕੁਐਸਚਨ ਹੋਰ ਬਹੁਤ ਹੈ ਜਿਹੜੇ ਕਿ ਤੁਸੀਂ ਬਾਅਦ 'ਚ ਦੱਸ ਸਕਦੇ ਹਾਂ ਕਿ ਕੈਨ ਆਈ ਯੂਜ਼ ਮਾਈ ਫੰਡ ਐਜ਼ ਅ ਇਨਵੈਸਟਮੈਂਟ, I mean, can I use my investment as my fund? Vice versa, ਮੈਂ ਗੱਲ ਕਰੂੰਗਾ ਇਸ ਇੱਕ ਤੋਂ ਬਾਅਦ ਇੱਕ ਹੋਰ ਚੀਜ਼ਾਂ ਆਉਂਦੀਆਂ ਕਿ ਲੋਕ ਕਹਿੰਦੇ ਕਿ ਨਹੀਂ ਯਾਰ, ਇਹਨਾਂ ਚੀਜ਼ਾਂ 'ਚ ਅੱਜ ਆਪਾਂ ਰਿਸਕ ਲੈ ਰਹੇ ਹਾਂ, ਪਰ ਜੇ ਮੈਂ ਰੀਅਲ ਸਟੇਟ 'ਚ ਇਨਵੈਸਟ ਕਰਾਂ ਤਾਂ ਉਹ 'ਚ ਮੇਰਾ ਸਿਕਿਓਰ ਇਨਵੈਸਟਮੈਂਟ ਹੈ, ਜਿਹਨੂੰ ਮੈਂ ਨਹੀਂ ਮੰਨਦਾ, ਕਿਉਂਕਿ ਐਜ਼ ਅ ਫੌਰੀ ਤੌਰ 'ਤੇ ਤਾਂ ਹੁਣ ਹਰ ਚੀਜ਼ ਵੱਧ ਰਹੀ ਹੈ, ਰੀਅਲ ਸਟੇਟ ਦੇ ਵਿੱਚ ਚੀਜ਼ਾਂ ਵੱਧ ਰਹੀਆਂ। ਪਰ ਤੁਸੀਂ ਜਿੱਦਾਂ ਯਾਦ ਕਰਾਇਆ ਸਨ 2008 ਨੂੰ, ਉਦੋਂ ਸਭ ਕੁਛ ਕ੍ਰੈਸ਼ ਹੋਇਆ ਸੀ ਅਤੇ ਕਾਫੀ ਲੋਕਾਂ ਨੂੰ ਕਾਫੀ ਨੁਕਸਾਨ ਹੋਇਆ ਸੀਗਾ। ਅਗੇਨ ਮੈਂਟੈਲਿਟੀ ਹੁੰਦੀ ਹੈ ਕਿ ਤੁਸੀਂ ਸਟਾਕਸ ਜਾਂ ਹੋਰ ਕਿਤੇ ਇਨਵੈਸਟ ਕਰਨਾ ਜਾਂ ਰੀਅਲ ਸਟੇਟ 'ਚੋਂ, ਬਾਅਦ ਦੀਆਂ ਗੱਲਾਂ ਉਹਦੇ ਵਿੱਚ ਕੀ ਡਿਫਰੈਂਸਿਸ ਆ, ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ ਜਿਹੜੀ ਆ ਇਨਵੈਸਟਮੈਂਟ ਉਹਨੂੰ ਫੰਡਸ ਦੀ ਤਰ੍ਹਾਂ ਯੂਜ਼ ਕਰ ਸਕਦੇ ਕਿ ਨਹੀਂ। ਪਰ ਆਪਾਂ ਰੁਕਣਾ ਪੈ ਰਿਹਾ ਇੱਕ ਛੋਟੀ ਜਿਹੀ ਲਾਸਟ ਬ੍ਰੇਕ ਲਈ। ਦਰਸ਼ਕੋ, ਸਾਡੇ ਨਾਲ ਬਣੇ ਹੋਏ ਨੇ ਮਾਣਯੋਗ ਸਰਦਾਰ ਦਮਨ ਸਿੰਘ ਜੀ, ਜਿਹੜੇ ਕਿ ਮਾਹਰ ਨੇ, ਸਪੈਸ਼ਲਿਸਟ ਨੇ ਇਨਵੈਸਟਮੈਂਟ ਦੇ। ਜੇ ਤੁਹਾਨੂੰ ਕੋਈ ਕੁਐਸਚਨ ਹੈ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ 408-406-3309 'ਤੇ, ਜਾਂ ਤੁਸੀਂ ਮੈਨੂੰ ਈਮੇਲ ਵੀ ਭੇਜ ਸਕਦੇ ਹੋ। ਪਰ ਆਪਾਂ ਇਹਨਾਂ ਸਾਰੀਆਂ ਗੱਲਾਂ 'ਤੇ ਝਾਤ ਹੋਰ ਮਾਰਾਂਗੇ, ਇਲੈਬਰੇਟ ਕਰਾਂਗੇ ਲਾਸਟ ਸੈਗਮੈਂਟ 'ਤੇ। ਆਪਾਂ ਰੁਕਣਾ ਪੈ ਰਿਹਾ ਇੱਕ ਛੋਟੀ ਜਿਹੀ ਬ੍ਰੇਕ ਲਈ, ਇੱਦਾਂ ਬਣੇ ਰਹੋ ਜਸ ਪੰਜਾਬੀ 'ਤੇ।
स्वागत जी ਤੁਹਾਡਾ ਸਾਰਿਆਂ ਦਾ ਫੇਰ ਪ੍ਰੋਗਰਾਮ ਓਪਨ ਪਲੇਟਫਾਰਮ ਜਸ ਪੰਜਾਬੀ ਦੇ ਮੰਚ ਤੋਂ ਮੈਂ ਤੁਹਾਡਾ ਗੁਰਲਾਲ ਅੱਜ ਹਾਜ਼ਰ ਹਾਂ ਸਪੈਸ਼ਲ ਪ੍ਰੋਗਰਾਮ ਲੈ ਕੇ ਇਨਵੈਸਟਮੈਂਟ ਕਿੱਦਾਂ ਕੀਤੀ ਜਾਵੇਗੀ ਇੰਨੇ ਸਿਕਿਉਰ ਹੈ ਇਹਦੇ ਵਿੱਚ ਸਾਰੀਆਂ ਚੀਜ਼ਾਂ ਚਾਤਪਣ ਨੂੰ ਸਪੈਸ਼ਲਿਸਟ ਦਮਨ ਸਿੰਘ ਜੀ ਸਾਡੇ ਨਾਲ ਬਣੇ ਹੋਏ ਨੇ ਦਮਨ ਸਿੰਘ ਜੀ ਵੈਲਕਮ ਆਫਟਰ ਬ੍ਰੇਕ ਆਪਾਂ ਗੱਲ ਕਰੀਏ ਜਿਹੜਾ ਆਪਾਂ ਗੱਲ ਕਰ ਰਹੇ ਸੀ ਪਹਿਲਾਂ ਉੱਤੇ ਐਲੈਬਰੇਟ ਕਰੋ ਕਿ ਆ ਜਿਹੜੀ ਇਨਵੈਸਟਮੈਂਟ ਹੈ ਮੈਂ ਆਪਦੇ ਫੰਡਸ ਦੀ ਤਰ੍ਹਾਂ ਯੂਜ਼ ਕਰ ਸਕਦਾ ਕਿ ਨਹੀਂ ਜੇ ਕਰ ਸਕਦਾ ਤਾਂ ਕਿੱਦਾਂ ਕਰ ਸਕਦਾ ਹਾਂਜੀ ਬਿਲਕੁਲ ਸੋ ਮੈਂ ਆਪਣੀ ਐਗਜ਼ਾਮਪਲ ਦੇ ਦਿੰਦਾ ਕਿ ਮੈਂ ਡਾਈਵਰਸੀਫਾਈ ਕਰ ਰਿਹਾ ਸੋ ਲੈਟਸ ਸੇ ਯੂ ਨੋ ਆਈ ਐਮ ਬਾਇੰਗ ਅ ਬਿਜ਼ਨਸ ਤੇ ਜਿਹੜੇ ਤੁਹਾਡੇ ਫੰਡਸ ਨੇ ਜਿਹੜੇ ਤੁਸੀਂ ਮਾਰਕੀਟ ਵਿੱਚ ਲਗਾਏ ਹੋਏ ਨੇ ਉਹਨਾਂ ਦੀ ਸਟੇਟਮੈਂਟਸ ਲੈ ਕੇ ਤੁਸੀਂ ਐਜ਼ ਅ ਪ੍ਰੂਫ ਆਫ ਫੰਡ ਉਹਨਾਂ ਨੂੰ ਸ਼ੋਅ ਕਰ ਸਕਦੇ ਹੋ ਇਨਫੈਕਟ ਮੈਂ ਹੁਣ ਜੇ ਮੈਂ ਆਪਣਾ ਪਰਸਨਲੀ ਗੱਲ ਕਰਾਂ ਆਈ ਐਮ ਟਰਾਇੰਗ ਟੂ ਗੈਟ ਇਨ ਟੂ ਅ ਬਿਜ਼ਨਸ ਐਜ਼ ਮਾਈ ਡਾਈਵਰਸੀਫਿਕੇਸ਼ਨ ਟੈਕਟਿਕ ਤੇ ਮੈਂ ਅੱਜ ਹੀ ਸਟੇਟਮੈਂਟਸ ਭੇਜੀਆਂ ਨੇ ਸਾਰੀਆਂ ਉਹਨਾਂ ਨੂੰ ਤੇ ਉਹਦੇ ਬੇਸਿਕਲੀ ਮੇਰਾ 401k ਮੇਰੇ ਇਨਵੈਸਟਮੈਂਟ ਅਕਾਊਂਟਸ ਮੇਰੇ ਹੋਰ ਜਿਹੜੇ ਵੀ ਅਕਾਊਂਟਸ ਹੈਗੇ ਨੇ ਮੈਂ ਸਾਰਿਆਂ ਦੇ ਇਨਕਲੂਡਿੰਗ ਬੈਂਕ ਅਕਾਊਂਟ ਮੈਂ ਸਾਰੀਆਂ ਸਟੇਟਮੈਂਟਸ ਭੇਜੀਆਂ ਨੇ ਬਿਕੋਜ਼ ਯੂ ਨੋ ਆਲ ਦੈਟ ਇਜ਼ ਕੰਸੀਡਰਡ ਐਜ਼ ਕੈਸ਼ ਵੈਰੀ ਗੁੱਡ ਵੈਰੀ ਗੁੱਡ ਫੁੱਲੀ ਯੂਜ਼ ਕੀਤਾ ਜਾ ਸਕਦਾ ਜੀ ਜੀ ਪਰ ਜਦੋਂ ਤੁਸੀਂ ਇਹ ਫੰਡ ਸ਼ੋਅ ਕਰਦੇ ਆ ਸਾਰਾ ਕੁਝ ਉਹ ਐਜ਼ ਅ ਤੁਹਾਡੀ ਇਨਵੈਸਟਮੈਂਟ ਸ਼ੋਅ ਤਾਂ ਹੁੰਦਾ ਆ ਪਰ ਜਦੋਂ ਬਿਜ਼ਨਸ ਤੁਹਾਡਾ ਸ਼ੁਰੂ ਵੀ ਹੋ ਜਾਂਦਾ ਆ ਐਟ ਦੀ ਐਂਡ ਆਫ ਦਾ ਈਅਰ ਤੁਸੀਂ ਜੋ ਗੇਨ ਕਰਦੇ ਉੱਤੇ ਤਾਂ ਟੈਕਸ ਭਰਨਾ ਹੀ ਭਰਨਾ ਹੁੰਦਾ ਆ ਫਿਰ ਤੁਹਾਡਾ ਬਿਜ਼ਨਸ ਵੀ ਗੇਨ ਕਰਦਾ ਉੱਤੇ ਵੀ ਟੈਕਸ ਭਰਨਾ ਹੁੰਦਾ ਉਹਦਾ ਬ੍ਰੈਕਟ ਕੀ ਹੁੰਦਾ ਸਰ ਦੇਖੋ ਉਹ ਅਕਾਊਂਟੈਂਟਸ ਜਿਹੜੇ ਹੈਗੇ ਨੇ ਉਹ ਦੱਸ ਸਕਦੇ ਨੇ ਜਿਹੜੇ ਸਰਟੀਫਾਈਡ ਪ੍ਰੋਫੈਸ਼ਨਲ ਅਕਾਊਂਟੈਂਟਸ ਨੇ ਕਿਉਂਕਿ ਉਹ ਜਿਹੜਾ ਬਿਜ਼ਨਸ ਹੋਏਗਾ ਉਹ ਦੈਟ ਇਜ਼ ਕੰਪਲੀਟਲੀ ਅ ਡਿਫਰੈਂਟ ਹੁਣ ਆਪਾਂ ਗੱਲ ਕਰਦੇ ਹਾਂ ਦਮਨ ਸਿੰਘ ਜੀ ਇੱਕ ਵਾਰ ਫਿਰ ਐਲੈਬਰੇਟ ਕਰੋ ਕਿ ਕਿੰਨੇ ਕੁ ਤਰ੍ਹਾਂ ਦੀ ਟਾਈਪਸ ਆਫ ਇਨਵੈਸਟਮੈਂਟ ਅਵੇਲੇਬਲ ਹੈਗੀ ਆ ਐਟ ਦਿਸ ਟਾਈਮ ਦੇਖੋ ਜੀ ਤਿੰਨ ਡਿਫਰੈਂਟ ਤਰੀਕੇ ਦੀ ਹੁੰਦੀ ਹੈ ਇੱਕ ਤਾਂ ਅਸੀਂ ਬੜੀ ਗੱਲ ਕਰ ਰਹੇ ਹਾਂ ਹੁਣ ਪ੍ਰੋਗਰਾਮ ਵਿੱਚ ਲੌਂਗ ਟਰਮ ਇਨਵੈਸਟਿੰਗ ਹੈ ਨਾ ਉਹਨੂੰ ਕਹਿੰਦੇ ਹਾਂ ਅਸੀਂ ਇਨਵੈਸਟਿੰਗ ਅਤੇ ਇੱਕ ਹੁੰਦੀ ਹੈ ਸਵਿੰਗ ਟ੍ਰੇਡਿੰਗ ਉਹਨੂੰ ਉਹ ਹੁੰਦੀ ਹੈ ਕਿ ਯੂ ਨੋ ਯੂ ਗੈਟ ਇਨ ਟੂ ਸਮਥਿੰਗ ਫੋਰ ਅ ਫਿਊ ਵੀਕਸ ਐਂਡ ਦੈਨ ਯੂ ਗੈਟ ਆਊਟ ਯੂ ਮੇਕ ਸਮ ਮਨੀ ਗੈਟ ਆਊਟ ਇੱਕ ਹੁੰਦੀ ਹੈ ਡੇ ਟ੍ਰੇਡਿੰਗ ਕੀ ਹੁੰਦੀ ਹੈ ਕਿ ਤੁਸੀਂ ਅੱਜ ਖਰੀਦਿਆ ਕੁਛ ਤੁਸੀਂ ਅੱਜ ਹੀ ਵੇਚਤਾ ਸੋ ਦੇਰ ਆਰ 3 ਡਿਫਰੈਂਟ ਟਾਈਪਸ ਆਫ ਇਨਵੈਸਟਮੈਂਟ ਟੈਕਨੀਕਸ ਔਰ ਇਹਨਾਂ ਦੇ ਵਿੱਚ ਡਿਫਰੈਂਟ ਡਿਫਰੈਂਟ ਸਟ੍ਰੈਟਜੀਜ਼ ਜਿਹੜੀਆਂ ਹੁੰਦੀਆਂ ਨੇ ਉਹ ਲੱਗਦੀਆਂ ਨੇ ਨਾਓ ਜਿਹੜਾ ਡੇ ਟ੍ਰੇਡਿੰਗ ਹੈ ਉਹ ਤੇ ਬਹੁਤ ਹੀ ਔਖਾ ਪ੍ਰੋਫੈਸ਼ਨ ਹੈ ਸੋ ਆਈ ਵਿਲ ਨਾਟ ਰੈਕਮੈਂਡ ਐਨੀ ਬਿਗਨਰ ਟੂ ਇਵਨ ਟ੍ਰਾਈ ਡੇ ਟ੍ਰੇਡਿੰਗ ਉਹਦੇ 'ਚ ਕੀ ਹੁੰਦਾ ਕਿ ਓਨਲੀ 3-5% ਜਿਹੜੇ ਪ੍ਰੋਫੈਸ਼ਨਲਸ ਨੇ ਉਹੀ ਪੈਸੇ ਬਣਾਉਂਦੇ ਨੇ 95% ਬੰਦੇ ਪੈਸੇ ਲੂਜ਼ ਹੀ ਕਰਦੇ ਨੇ ਬਿਕੋਜ਼ ਯੂ ਹੈਵ ਟੂ ਬੀ ਰੀਅਲੀ ਕੁਇਕ ਯੂ ਹੈਵ ਟੂ ਹੈਵ ਦ ਟੂਲਸ ਔਰ ਸਾਰੇ ਰਿਸੋਰਸਿਸ ਤੁਹਾਡੇ ਕੋਲ ਹੋਣੇ ਚਾਹੀਦੇ ਨੇ ਤੁਹਾਡੇ ਕੋਲ ਓਨੀ ਨੌਲੇਜ ਹੋਣੀ ਚਾਹੀਦੀ ਹੈ ਕਿ ਉਹ ਤੁਸੀਂ ਕਰ ਸਕੋ ਜਿਹੜੀ ਇਨਵੈਸਟਿੰਗ ਹੈ ਉਹਦੇ ਵਿੱਚ ਕੀ ਹੈ ਕਿ ਲੌਂਗ ਟਰਮ ਯੂ ਆਰ ਕ੍ਰੀਏਟਿੰਗ ਯੋਰ ਵੈਲਥ ਤੁਸੀਂ ਡਿਵੀਡੈਂਡ ਸਟਾਕਸ ਲੈ ਸਕਦੇ ਹੋ ਉਹਦੇ ਵਿੱਚ ਕੀ ਹੈ ਕਿ ਥੋੜ੍ਹੀ ਥੋੜ੍ਹੀ ਜਿਹੀ ਇਨਕਮ ਵੀ ਸ਼ੁਰੂ ਹੋ ਜਾਂਦੀ ਹੈ ਕਿ ਡਿਵੀਡੈਂਡ ਪਲੇਸ ਹੁੰਦੇ ਨੇ ਲੈਟਸ ਸੇ ਐਪਲ ਹੈ ਐਪਲ ਤੁਸੀਂ ਸਟਾਕ ਲੈ ਲੈਂਦੇ ਹੋ ਐਪਲ ਦੀ ਪ੍ਰਾਈਸ ਇਨਕਰੀਜ਼ ਹੋ ਰਹੀ ਹੈ ਓਵਰ ਦੀ ਪੀਰੀਅਡ ਆਫ ਟਾਈਮ ਪਲੱਸ ਐਪਲ ਈਅਰ ਗਿਵਸ ਸਮ ਫਾਰਮ ਆਫ ਡਿਵੀਡੈਂਡ ਐਜ਼ ਵੈਲ ਜਿਹੜਾ ਪ੍ਰੋਫਿਟ ਐਪਲ ਬਣਾਉਂਦਾ ਉਹਦੇ 'ਚੋਂ ਕੀ ਕਰਦਾ ਕਿ ਜਿਹੜਾ ਪ੍ਰੋਫਿਟ ਹੈ ਉਹ ਸ਼ੇਅਰ ਕਰਦਾ ਆਪਣੇ ਸ਼ੇਅਰ ਹੋਲਡਰਸ ਨਾਲ ਸੋ ਇਨਕਮ ਵੀ ਕ੍ਰੀਏਟ ਹੁੰਦੀ ਹੈ ਉਹਦੇ ਨਾਲ ਸੋ ਤੁਸੀਂ ਜਦੋਂ ਲੌਂਗ ਟਰਮ ਗੇਮ ਰੱਖਦੇ ਹੋ ਮੈਂ ਹਰ ਬੰਦੇ ਨੂੰ ਕਹਿੰਦਾ ਕਿ ਜਦੋਂ ਤੁਸੀਂ ਲੌਂਗ ਟਰਮ ਕਰੋਗੇ ਯੂ ਵਿਲ ਕ੍ਰੀਏਟ ਵੈਲਥ ਯੂ ਵਿਲ ਜਨਰੇਟ ਵੈਲਥ ਫੋਰ ਯੋਰ ਫਿਊਚਰ ਜਨਰੇਸ਼ਨਸ ਪਲੱਸ ਤੁਸੀਂ ਥੋੜ੍ਹੀ ਜਿਹੀ ਆਪਣੀ ਇਨਕਮ ਜਿਹੜੀ ਹੈਗੀ ਹੈ ਸਾਈਡ ਇਨਕਮ ਉਹ ਵੀ ਆਪਣੀ ਕ੍ਰੀਏਟ ਕਰਨੀ ਸ਼ੁਰੂ ਕਰ ਦੋਗੇ ਉਹਦੇ ਨਾਲ ਜੀ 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 ਦਮਨ ਸਿੰਘ ਜੀ ਆਪਣੇ ਨਾ ਇੱਕ ਕਹਾਵਤ ਹੈਗੀ ਹੈ ਕਿ ਕਹਾਵਤ ਕੀ ਆਮ ਲੋਕਾਂ ਦੀ ਧਾਰਨਾ ਇੱਕ ਬਣੀ ਹੋਈ ਹੈ ਕਿ ਯਾਰ ਮੈਂ ਇਹ ਕੰਮ ਨਹੀਂ ਕਰਨਾ ਇਹ ਜੂਆ ਆ ਆਫ ਕੋਰਸ ਰਿਸਕ ਫੈਕਟਰ ਤਾਂ ਹਰ ਚੀਜ਼ 'ਚ ਹੈ ਉਹ ਤਾਂ ਆਪਾਂ ਘਰੋਂ ਜਦੋਂ ਆਪਦੇ ਆਫਿਸ ਜਾਂਦੇ ਹਾਂ ਗੱਡੀ 'ਚ ਬਹਿ ਕੇ ਦੇਰ ਇਜ਼ ਰਿਸਕ ਹਾਂਜੀ ਠੀਕ ਹੈ ਸੋ ਆਪਾਂ ਰਿਸਕ ਨਹੀਂ ਆਹ ਜਿਹੜੀ ਧਾਰਨਾ ਜੂਏ ਵਾਲੀ ਇਹ ਵਾਕਈ ਜੂਆ ਜੇ ਹੈਗੀ ਹੈ ਤਾਂ ਧਾਰਨਾ ਕਿੱਦਾਂ ਬਾਹਰ ਕੱਢੀ ਜਾ ਸਕਦੀ ਹੈ ਦੇਖੋ ਸਾਨੂੰ ਇੰਡੀਆ ਵਿੱਚ ਇਹੀ ਸਿਖਾਇਆ ਗਿਆ ਸੀ ਹਨਾ ਸਾਡੇ ਕਿਉਂਕਿ ਅਸੀਂ ਕਿਉਂ ਫਾਈਨੈਂਸ਼ੀਅਲੀ ਅਵੇਅਰ ਨਹੀਂ ਹੈਗੇ ਜ਼ਿਆਦਾ ਲੋਕੀ ਅਸੀਂ ਬਿਕੋਜ਼ ਆਫ ਦ ਸੇਮ ਥਿੰਗ ਜਿਹੜਾ ਤੁਸੀਂ ਕਿਹਾ ਹੁਣੇ ਕਿ ਇਹਨੂੰ ਜੂਆ ਮੰਨਿਆ ਜਾਂਦਾ ਸੀ ਹਮੇਸ਼ਾ ਕਿ ਨਹੀਂ ਜੇ ਤੁਸੀਂ ਅੱਜ ਪੈਸੇ ਲਗਾਓਗੇ ਤੁਸੀਂ ਲੂਜ਼ ਕਰੋਗੇ ਪਰ ਮੈਂ ਕਹਿੰਦਾ ਕਿ ਦੇਖੋ ਜੇ ਪੈਨੀ ਸਟਾਕਸ ਨੇ ਜਾਂ ਕਈ ਇੱਦਾਂ ਦੇ ਸਟਾਕਸ ਨੇ ਜਿਹਨਾਂ ਦਾ ਤੁਹਾਨੂੰ ਪਤਾ ਹੀ ਨਹੀਂ ਹੈ ਕਿ ਅੱਜ ਕੰਪਨੀ ਆਈ ਆ ਤੁਸੀਂ ਉਹ 'ਚ ਪੈਸੇ ਲਗਾ ਤੇ ਕੱਲ੍ਹ ਨੂੰ ਕੰਪਨੀ ਰੁਕੇ ਨਾ ਰੁਕੇ ਠੀਕ ਹੈ ਜੀ ਬਿਨਾਂ ਕਿਸੇ ਰਿਸਰਚ ਤੋਂ ਤੁਸੀਂ ਕਿਸੇ ਚੀਜ਼ ਵਿੱਚ ਪੈਸਾ ਲਗਾ ਰਹੇ ਹੋ ਜੂਆ ਬਣ ਜਾਂਦਾ ਆਈ ਥਿੰਕ ਮੇਰੀ ਆਪਣੀ ਮਿਸਟੇਕ ਹੋਏਗੀ ਕਿ ਬਿਨਾਂ ਕਿਸੇ ਚੀਜ਼ ਨੂੰ ਰਿਸਰਚ ਕੀਤੇ ਮੈਂ ਉਹਦੇ 'ਚ ਪੈਸਾ ਲਗਾ ਰਿਹਾ ਫੋਰ ਐਗਜ਼ਾਮਪਲ ਜੇ ਅਸੀਂ ਐਮਾਜ਼ੋਨ ਤੋਂ ਕੋਈ ਪ੍ਰੋਡਕਟ ਖਰੀਦਣਾ ਅਸੀਂ ਇੰਨੇ ਵਾਰੀ ਰਿਵਿਊਜ਼ ਚੈੱਕ ਕਰਦੇ ਹਾਂ $50 ਪਿੱਛੇ ਜਾਂ $10 ਪਿੱਛੇ ਵੀ ਕਿ ਯਾਰ ਇਹ ਪ੍ਰੋਡਕਟ ਅੱਛਾ ਹੈ ਅਤੇ ਕਿਉਂ ਨਾ ਜੇ ਅਸੀਂ ਇਨਵੈਸਟਮੈਂਟ ਕਰਨੀ ਹੈ ਅਤੇ ਅਸੀਂ ਥੋੜ੍ਹੀ ਜਿਹੀ ਰਿਸਰਚ ਕਰਕੇ ਪੁੱਛ ਪੜਤਾਲ ਕਰਕੇ ਅਤੇ ਫਿਰ ਉਹਦੇ ਵਿੱਚ ਇਨਵੈਸਟ ਕਰੀਏ ਹੈ ਨਾ ਅਤੇ ਜੇ ਅਸੀਂ ਉਹ ਨਹੀਂ ਕਰਦੇ ਕਿ ਅਸੀਂ ਮਾੜੀ ਕੰਪਨੀ 'ਚ ਲਗਾ ਦਿੰਦੇ ਹਾਂ ਕੰਪਨੀਆਂ
ਚੰਗੀਆਂ ਕੰਪਨੀਆਂ ਵੀ ਥੱਲੇ ਜਾ ਸਕਦੀਆਂ ਨੇ, ਮਾੜੀਆਂ ਕੰਪਨੀਆਂ, ਐਵਰੀ ਡੇ ਵੀ ਸੀ ਕੰਪਨੀਆਂ ਗੋਇੰਗ ਡਾਊਨ ਐਂਡ ਨੈਵਰ ਹਨਾ। ਉਹ ਰਿਸਕ ਜਿਹੜਾ ਹੈਗਾ ਉਹ ਹਮੇਸ਼ਾ ਮਾਰਕੀਟ ਵਿੱਚ ਹੁੰਦਾ, ਬਟ ਜੇ ਤੁਸੀਂ ਆਪਣੀ ਰਿਸਰਚ ਕਰਕੇ ਤੁਸੀਂ ਥੋੜ੍ਹਾ ਨੌਲੇਜ ਲੈ ਲਓ। ਹੁਣ ਅੱਜ ਕੱਲ੍ਹ ਤਾਂ ਇੰਨੇ ਜ਼ਿਆਦਾ ਰਿਸੋਰਸਿਸ ਅਵੇਲੇਬਲ ਨੇ, ਔਨਲਾਈਨ ਸਾਰੇ ਪਾਸੇ ਕੋਰਸਿਸ ਅਵੇਲੇਬਲ ਨੇ, ਸੋ ਐਨੀਬਡੀ ਕੈਨ ਗੈਟ ਸਮਾਰਟਰ ਇਨ ਦੇ। ਇਹ ਕੋਈ ਰੋਕੇਟ ਸਾਇੰਸ ਨਹੀਂ ਹੈ, ਜੇ ਤੁਸੀਂ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਐਲੈਬੋਰੇਟ ਕਰੋਗੇ ਦਮਨ ਸਿੰਘ ਜੀ, ਰੀਡਿੰਗ ਮਟੀਰੀਅਲ ਬਾਰੇ ਕੋਈ ਬੁੱਕਸ ਬਾਰੇ? ਹਾਂਜੀ ਹਾਂਜੀ, ਮੈਂ ਬੁੱਕਸ ਦਾ ਵੀ ਦੱਸ ਦਾਂਗਾ ਤੁਹਾਨੂੰ, ਪਰ ਮੇਰੇ ਕਹਿਣ ਦਾ ਮਤਲਬ ਸੀ ਕਿ ਜੇ ਤੁਸੀਂ 15 ਜਾਂ 30 ਮਿੰਟਸ ਐਵਰੀ ਡੇ ਇਸ ਚੀਜ਼ ਵਿੱਚ ਲਗਾ ਦਿਓ, ਕੁਛ ਵੀ ਸਿੱਖਣ ਦੀ ਕੋਸ਼ਿਸ਼ ਕਰੋ ਐਵਰੀ ਸਿੰਗਲ ਡੇ, ਸੋ ਤੁਸੀਂ 30 ਮਿੰਟਸ ਐਵਰੀ ਡੇ ਲਗਾ ਦਿਓ, ਇੱਕ ਮਹੀਨੇ ਵਿੱਚ ਤੁਸੀਂ 15 ਘੰਟੇ ਆਪਣਾ ਟਾਈਮ ਲਗਾ ਕੇ ਕੁਛ ਸਿੱਖਣ ਦੀ ਕੋਸ਼ਿਸ਼ ਕਰ ਰਹੇ ਹੋ। ਸੋ ਬਹੁਤ ਵੱਡੀ ਗੱਲ ਹੈ ਕਿ ਉਹ ਯੂ ਨੋ ਇਟਸ ਸਟਾਰਟਸ ਕੰਪਾਊਂਡਿੰਗ ਯੋਰ ਨੌਲੇਜ। ਤੇ ਬੁੱਕਸ ਜਿਹੜੀਆਂ ਹੈਗੀਆਂ ਨੇ, ਮੈਂ ਬੁੱਕਸ ਐਕਚੁਲੀ ਮੈਂ ਲਿਖਿਆ ਵੀ ਹੋਇਆ, ਮੈਂ ਹੈਵ ਰੈਡ ਆਲਮੋਸਟ ਲਾਈਕ ਆਈ ਥਿੰਕ 30 to 35 ਬੁੱਕਸ ਸੋ ਫਾਰ, ਈਵਨ ਅਪਾਰਟ ਮਾਈ ਐਮ ਬੀ ਏ ਬੁੱਕਸ। ਤੇ ਜਿਹੜੀਆਂ ਮੈਨੂੰ ਸਭ ਤੋਂ ਅੱਛੀਆਂ ਬੁੱਕਸ ਲੱਗੀਆਂ ਸੀ ਨਾ, ਉਹਦੇ ਵਿੱਚ ਜਿਹੜੀ ਪਹਿਲੀ ਬੁੱਕ ਉਹ ਹੈਗੀ ਯੋਰ ਮਨੀ ਔਰ ਯੋਰ ਲਾਈਫ, ਇਹ ਵਿੱਕੀ ਰੋਬਿਨਸ ਦੀ ਬੁੱਕ ਹੈਗੀ ਆ। ਇਹ ਤੁਹਾਨੂੰ ਬੜਾ ਪਰਸਪੈਕਟਿਵ ਦਿੰਦੀ ਹੈ ਬੁੱਕ ਕਿ ਤੁਹਾਡਾ ਫਾਈਨੈਂਸ ਨਾਲ ਕੀ ਰਿਲੇਸ਼ਨਸ਼ਿਪ ਹੈ, ਹਾਊ ਮਨੀ ਕਮਸ ਇਨ ਟੂ ਯੋਰ ਹੋਮ, ਹਾਊ ਮਨੀ ਗੈਟਸ ਆਊਟ, ਤੁਸੀਂ ਕੀ ਕਰਦੇ ਹੋ, ਕੀ ਤਰੀਕੇ ਨੇ ਜਿਹਨਾਂ ਨਾਲ ਤੁਸੀਂ ਆਪਣਾ ਰਿਲੇਸ਼ਨਸ਼ਿਪ ਫਾਈਨੈਂਸ ਨਾਲ ਅੱਛਾ ਕਰ ਸਕਦੇ ਹੋ, ਤੁਸੀਂ ਕਿੱਦਾਂ ਅਵੇਅਰ ਹੋ ਸਕਦੇ ਹੋ। ਹੋਰ ਬੁੱਕਸ ਨੇ ਹਾਊ ਫਾਈਨੈਂਸ ਵਰਕਸ, ਇਹ ਬੜੀ ਬੇਸਿਕ ਜੀ ਬੁੱਕ ਹੈਗੀ ਆ ਮੇਹਰ ਦੇਸਾਈ ਦੀ, ਇਹ ਹਾਰਵਰਡ ਦੇ ਪ੍ਰੋਫੈਸਰ ਨੇ। ਇਹ ਸਾਰਾ ਬੁੱਕ ਦੇ ਵਿੱਚ 5 ਚੈਪਟਰ ਨੇ, ਛੋਟੇ ਛੋਟੇ ਚੈਪਟਰਸ ਨੇ, ਸਿਖਾਉਂਦੇ ਨੇ ਕਿ ਕੀ ਬੈਲੈਂਸ ਸ਼ੀਟਸ ਕਿੱਦਾਂ ਰੀਡ ਕਰਨੀਆਂ, ਕਿਸੇ ਕੰਪਨੀ ਨੂੰ ਜਾਂ ਪ੍ਰੋਜੈਕਟ ਜਾਂ ਬਿਜ਼ਨਸ ਨੂੰ ਅਸੀਂ ਕਿੱਦਾਂ ਇਵੈਲਿਊਏਟ ਕਰਨਾ, ਵਿਚ ਇਜ਼ ਆਈ ਥਿੰਕ ਇਹ ਬਹੁਤ ਬਹੁਤ ਹੀ ਜ਼ਿਆਦਾ ਕਾਮਨ ਜੀ ਗੱਲ ਹੈ ਕਿ ਅੱਜ ਹਰ ਬੰਦੇ ਨੂੰ ਇਸ ਚੀਜ਼ ਦੀ ਲੋੜ ਹੈਗੀ ਹੈ। ਤੇ ਹੋਰ ਇਨਵੈਸਟੋਪੀਡੀਆ ਇਜ਼ ਅ ਗ੍ਰੇਟ ਰਿਸੋਰਸ, ਯੂਡਮੀ ਹੈਗਾ, ਬਹੁਤ ਜ਼ਿਆਦਾ ਕੰਟੈਂਟ ਹੈ ਉਹਦੇ ਤੇ, ਇੰਨੇ ਜ਼ਿਆਦਾ ਕੋਰਸਿਸ ਨੇ, $20, $30, $40 ਦਾ ਤੁਹਾਨੂੰ ਕੋਰਸ ਮਿਲ ਜਾਂਦਾ, ਯੂ ਜਸਟ ਗੋ ਐਂਡ ਸੀ ਦੋਜ਼ ਵੀਡੀਓਜ਼, ਤੇ ਦੇਰ ਇਜ਼ ਪਲੈਂਟੀ ਆਫ ਅਦਰ ਰਿਸੋਰਸਿਸ। ਜੀ ਦਮਨ ਸਿੰਘ ਜੀ, ਅੱਗੇ ਮੇਰਾ ਤੁਸੀਂ ਬਹੁਤ ਸੋਹਣਾ ਦੱਸਿਆ ਕਿ ਦੇਰ ਆਰ ਰੀਡਿੰਗ ਮਟੀਰੀਅਲ ਅਵੇਲੇਬਲ, ਇੱਕ ਬੁੱਕ ਦਾ ਨਾਮ ਵੀ ਤੁਸੀਂ ਦੱਸਿਆ ਕਿ ਯੂਅਰ ਮਨੀ ਯੂਅਰ ਲਾਈਫ। ਔਰ ਆਪਾਂ ਗੱਲ ਕਰਦੇ ਹਾਂ ਕਿ ਕਿਸੇ ਵੀ ਪਰਟੀਕੁਲਰ ਇਨਵੈਸਟਮੈਂਟ ਦੇ ਵਿੱਚ ਕੋਈ ਰਾਈਟ ਟਾਈਮ ਜਾਂ ਰੋਂਗ ਟਾਈਮ ਵੀ ਹੁੰਦਾ ਇਨਵੈਸਟ ਕਰਨ ਲਈ? ਦੇਖੋ, ਇਹ ਤੁਹਾਡਾ ਪਰਸਪੈਕਟਿਵ, ਉਹੀ ਤੁਹਾਡੇ ਟਾਈਮ ਹੋਰਾਈਜ਼ਨ ਤੇ ਡਿਪੈਂਡ ਕਰਦਾ ਹੈ ਨਾ। ਕੱਲ ਮੈਂ ਥੋੜੇ ਦਿਨ ਪਹਿਲਾਂ ਮੈਂ ਆਪਣੇ ਫਰੈਂਡ ਨਾਲ ਗੱਲ ਕਰ ਰਿਹਾ ਸੀ, ਸੋ ਯੂ ਨੋ ਲਾਸਟ ਈਅਰ ਐਪਲ ਵਾਸ ਟ੍ਰੇਡਿੰਗ ਅਰਾਊਂਡ 120, ਤੇ ਹੁਣ ਅੱਜ ਦੀ ਡੇਟ 'ਚ ਐਪਲ ਟ੍ਰੇਡ ਕਰ ਰਿਹਾ 180 ਹੈ ਨਾ। ਲਾਸਟ ਈਅਰ ਉਹਨੇ ਨਹੀਂ ਇਨਵੈਸਟ ਕੀਤਾ, ਤੇ ਹੁਣ ਇਸ ਸਾਲ ਉਹ ਸੋਚ ਰਿਹਾ ਇਨਵੈਸਟ ਕਰਨ ਵਾਸਤੇ। ਹੁਣ ਉਹ ਕਹਿ ਰਿਹਾ ਕਿ ਮੈਂ ਅਗਲੇ 5 ਸਾਲ ਜਾਂ 7 ਸਾਲ ਮੈਂ ਪੈਸੇ ਨਹੀਂ ਕਢਾਉਣੇ। ਯਾਰ ਬਹੁਤ ਹੈ ਨਾ, ਬਹੁਤ ਅੱਛੀ ਗੱਲ ਹੈ ਜੇ ਤੁਹਾਡਾ ਟਾਈਮ ਹੋਰਾਈਜ਼ਨ ਠੀਕ ਹੈ ਨਾ। ਦੇਰ ਇਜ਼ ਨੋ ਗੁੱਡ to invest, there is no bad time to invest. ਹਾਂਜੀ, ਇਹ ਹੁੰਦਾ ਕਿ ਕਦੀ-ਕਦੀ ਕੀ ਹੈ ਕਿ ਜਿਹੜੀ ਸ਼ਾਰਟ ਟਰਮ ਮੂਵਮੈਂਟਸ ਨੇ ਮਾਰਕੀਟ ਦੀਆਂ, ਉਹ ਤੁਸੀਂ ਦੇਖ ਸਕਦੇ ਹੋ ਕਿ ਹਾਂਜੀ ਜੇ ਇੰਡੈਕਸਿਸ ਬਹੁਤ ਜ਼ਿਆਦਾ ਇਨਕਰੀਜ਼ ਹੋਏ ਪਏ ਨੇ, ਬਹੁਤ ਜ਼ਿਆਦਾ ਆਲ ਟਾਈਮ ਹਾਈਸ ਤੇ ਜਾ ਰਹੇ ਨੇ, ਐਂਡ ਯੂ ਸੀ ਕਿ ਯਾਰ ਅੱਗੇ ਥੋੜਾ ਜਿਹਾ ਕਰੈਕਸ਼ਨ ਹੋ ਸਕਦੀ ਹੈ ਮਾਰਕੀਟ ਵਿੱਚ, ਯੂ ਕੈਨ ਵੇਟ ਐਂਡ ਦੈਨ ਯੂ ਕੈਨ ਇਨਵੈਸਟ। ਸੋ ਬਟ ਟਾਈਮਿੰਗ ਦਾ ਮਾਰਕੀਟ ਇਜ਼ ਅ ਫੂਲਸ ਐਰੰਡ। ਮੈਂ ਹਮੇਸ਼ਾ ਕਹਿੰਦਾ ਕਿ ਤੁਸੀਂ ਕਦੀ ਵੀ ਕਿਸੇ ਚੀਜ਼ ਨੂੰ ਟਾਈਮ ਨਹੀਂ ਕਰ ਸਕਦੇ। ਜਿਹੜਾ ਬੰਦਾ ਕਹਿੰਦਾ ਕਿ ਜੀ ਮੈਂ ਬਿਲਕੁਲ ਬੋਟਮ ਲੈ ਲੂੰਗਾ ਔਰ ਮੈਂ ਬਿਲਕੁਲ ਹਾਈ ਸੈਲ ਕਰਾਂਗਾ, ਉਹ ਮੇਰੇ ਹਿਸਾਬ ਨਾਲ ਬੇਵਕੂਫ਼ ਹੈ, ਤੁਸੀਂ ਨਹੀਂ ਟਾਈਮ ਕਰ ਸਕਦੇ, ਟਾਈਮ ਨਹੀਂ ਕਰ ਸਕਦੇ। ਅਗੇਨ ਲਾਸਟ ਦੇ ਵਿੱਚ ਮੇਰਾ ਇੱਕ ਕੁਸ਼ਚਨ ਹੈ, ਉਹ ਬਾਅਦ 'ਚ ਪੁੱਛੂੰਗਾ। ਇੱਕ ਕੁਸ਼ਚਨ ਹੈ ਕਿ ਐਨੀ ਐਡਵਾਈਸ ਟੂ ਯੰਗਸਟਰਸ ਦੀਜ਼ ਡੇਜ਼, ਜਿਹੜੇ ਯੂਨੀਵਰਸਿਟੀ 'ਚੋਂ ਗ੍ਰੈਜੂਏਟ ਹੋ ਰਹੇ ਆ, ਹਾਈ ਸਕੂਲ ਤੋਂ ਬਾਅਦ, ਜਿਨ੍ਹਾਂ ਦਾ ਡ੍ਰੀਮ ਹੈਗਾ ਕਿ ਕਿਤੇ ਨਾ ਕਿਤੇ ਇਸਟੈਬਲਿਸ਼ ਹੋਣਾ ਆ, ਉਹਨਾਂ ਵਾਸਤੇ ਕੀ ਕੋਈ ਦੇ ਸਕਦੇ ਹੋ ਤੁਸੀਂ ਐਡਵਾਈਸ ਐਟ ਦਿਸ ਟਾਈਮ? ਹਾਂਜੀ, ਦੇਖੋ ਜੀ, ਇਹਦੇ 'ਚ ਨਾ ਕੋਈ ਏਜ ਨਹੀਂ ਹੁੰਦੀ ਇਨਵੈਸਟਮੈਂਟ ਦੀ ਹੈ ਨਾ। ਦ ਸੂਨਰ ਯੂ ਸਟਾਰਟ ਦ ਬੈਟਰ ਇਟ ਇਜ਼। ਤਾਂ ਅੱਜ ਕੱਲ੍ਹ ਮੈਂ ਦੇਖਦਾ ਯੰਗਸਟਰਸ, ਮੈਂ ਬੜੇ ਯੰਗਸਟਰਸ ਨਾਲ ਗੱਲ ਕਰਦਾ, ਇਨਫੈਕਟ ਕਾਫੀ ਯੰਗਸਟਰਸ ਨੂੰ ਮੈਂ ਮੈਂਟਰ ਕਰ ਰਿਹਾ ਵਾਂ, ਐਂਡ ਯੂ ਨੋ ਦੇ ਆਰ ਇੰਟਰਸਟਡ। ਬਟ ਇਹਦੇ ਵਿੱਚ ਕੀ ਹੁੰਦਾ ਕਿ ਉਹੀ ਗੱਲ, ਥੋੜ੍ਹਾ ਜਿਹਾ ਡਰ ਹੁੰਦਾ ਜਦੋਂ ਤੁਸੀਂ ਥੋੜ੍ਹਾ ਬਹੁਤ ਪੜ੍ਹਨਾ ਸ਼ੁਰੂ ਕਰ ਦਿੰਦੇ ਹੋ, ਤਾਂ ਉਹਦੇ 'ਚ ਕੀ ਹੈ ਕਿ ਤੁਹਾਡਾ ਡਰ ਨਿਕਲਣਾ ਸ਼ੁਰੂ ਹੋ ਜਾਂਦਾ। ਬਟ ਮੇਰੀ ਐਡਵਾਈਸ ਇਹੀ ਹੋਏਗੀ, ਦ ਸੂਨਰ ਯੂ ਸਟਾਰਟ ਇਨਵੈਸਟਿੰਗ ਦ ਬੈਟਰ ਇਟ ਇਜ਼। You start at 15, you start at 20, it makes a huge difference. One saal ka difference bahut zyada hunda. You start at 25, it makes a huge difference as well. Fir us to baad ki hunda ki trading ya investment thonu emotionally intelligent bhi kardi a. Kisi tarike tu emotionally intelligent ho jande ho, tusi thick skin rakhde ho kinni wari. Koi gal nahi, le aa gaya, that's okay. Tuhanda jigra bada strong ho janda. Eh cheez thonu over the periods of time, ji. Exactly. Exactly. ਬਾਕੀ ਪੜ੍ਹਨ ਦੀ ਜ਼ੀਲ ਹੋਣੀ ਚਾਹੀਦੀ ਹੈ। ਯੂ ਹੈਵ ਟੂ ਸਟੱਡੀ ਦ ਫਿਊਚਰ ਪ੍ਰੋਸਪੈਕਟਸ ਆਫ ਵਾਟ ਐਵਰ ਯੂ ਆਰ ਇਨਵੈਸਟਿੰਗ ਇਨ। ਮੈਂਟਰ ਤੁਹਾਡਾ ਹੋਣਾ ਬਹੁਤ ਜ਼ਰੂਰੀ ਹੈ। ਯੂ ਕੈਨ ਹੈਵ ਮਲਟੀਪਲ ਮੈਂਟਰਸ, ਬਟ ਮੇਰੇ ਹਿਸਾਬ ਨਾਲ ਇੱਕ ਮੈਂਟਰ ਹੋਣਾ ਜਿਹੜਾ ਤੁਹਾਨੂੰ ਥੋੜ੍ਹਾ ਜਿਹਾ ਧੱਕਾ ਲਗਾ ਦੇ ਫੋਰ ਫਸਟ 1 or 2 years, ਜ਼ਰੂਰੀ ਹੈ। ਮੈਂ ਅੱਜ ਦੀ ਡੇਟ 'ਚ, ਮੇਰੇ ਅੱਜ ਦੀ ਡੇਟ 'ਚ ਵੀ 2 ਮੈਂਟਰ ਨੇ ਜਿਹਨਾਂ ਨਾਲ ਮੈਂ ਗੱਲ ਕਰਦਾ ਰਹਿੰਦਾ ਹਾਂ ਟਾਈਮ ਟੂ ਟਾਈਮ। ਉਹਨਾਂ ਨੇ ਮੈਨੂੰ ਧੱਕਾ ਲਾਇਆ ਕਿਸੇ ਟਾਈਮ 'ਤੇ, ਆਈ ਰੀਅਲੀ ਅਪਰੀਸ਼ੀਏਟ ਦੈਟ, ਮੈਂ ਬੜਾ ਥੈਂਕਸ ਕਰਦਾ ਉਹਨਾਂ ਦਾ, ਬਟ ਆਈ ਐਮ ਪੇਇੰਗ ਇਟ ਫੋਰਵਰਡ ਐਜ਼ ਵੈਲ ਫੋਰ ਦੈਟ ਮੈਟਰ। ਤੇ
हाँ जी दमन दमन सिंह जी, आपां लास्ट दे विच क्वेश्चन है, अपने को मिनट एक डेढ़ ही रह गया है। तुसी हाँ जी बहुत सोहनी इनफॉर्मेशन सांझी की सारे दर्शकों नाल। दर्शको मैं तुहाडे रूबरू दमन सिंह जी नूं फिर भी लैके आऊँगा एज टाइम फॉरवर्ड्स, जिदा भी स्थितियां आउंदियां ने असीं इन्हां नूं तुहाडे रूबरू करिया करांगे। तुसी मैनू कॉल कर सकते हो, ईमेल कर सकते हो, कोई भी इनफॉर्मेशन लेनी मैं इन्हां तक पहुँचती कर दूंगा। लास्ट दे विच दमन सिंह जी, आपां स्टाकां की गल कर ली, एज आई नो यू वेरी वैल, तुसी क्रिकेटर बहुत अच्छे सीगे, तुसी युवराज सिंह ना, हरभजन ना, दिनेश मोंगिया ना खेली क्रिकेट, उधर फिर की सबब नहीं बनया गा, एज यू वर अ वेरी वैल, यू वर डूइंग वेरी वैल, की गल हुई? हाँ जी हाँ जी, ओदे विच यही सी कि यू नो 10th तो बाद मैं कैंप लगाउण चला गया चंडीगढ़। सो आई प्लेड अंडर कोच सुखविंदर बावा, ते उत्थे जदों युवराज सिंह, हरभजन सिंह, दिनेश मोगिया कदी कदी आ जांदे सी, ते उहनां नाल वी आपां कैंप लगाया। हाँ जी, ओदे विच उही है कि किस्मत जिथे दाणा पाणी लिखिया सारिआं दा, है ना, थोड़ा जिहा कैंप लगाए एंड दैन इवेंचुअली यू नो आई सॉ कि क्योंकि ज्यादा पेरेंट्स नूं सीगा कि असीं पढ़ाई वल ज्यादा ध्यान दईए, जी सो यू नो वी वेंट इनटू दैट फील्ड। ते हुण जिथे भी हैगा, चलो मैं अपनी पेरेंट्स की बदौलत हां, उन्होंने बड़ा पुश किया मैनू पढ़न वास्ते, है ना, इस मुकाम ते पहुंचने वास्ते, जी जिथे जी दाणा पाणी। दाणा पाणी। दमन सिंह जी, बहुत सोहना एलैबोरेशन तुसीं दित्ती है सारी प्रोग्राम ते, कोशिश करांगे आपां फिर सैशन लाओगे, अज तुसीं टाइम कढ़िया, बहुत बहुत धन्यवाद तुहाडा, सत श्री अकाल गुरलाल जी, तुसीं चढ़दी कला शुरू जी। धन्यवाद धन्यवाद। दर्शकों, इस सन सरदार दमन सिंह जी इन्वेस्टमेंट स्पैशलिस्ट, बहुत सोहना एलैबोरेशन दिता है इन्होंने, होर कई गल्लां रह गईयां ने जिहड़े इन्वेस्टमेंट दे बाबत हुंदियां ने, पर वक्त इजाजत नहीं दे रहा, तुसी सारी चढ़दी कला च रहो, मेरे वल्लों अरदास है, ते आपदा पूरा ख्याल रखो क्योंकि हालात ज़्यादा वधिया नहीं है। तुहानू सारयां नू मेरे वल्लों प्यार भरी सत श्री अकाल।